कमर्शियल ट्रक ट्रेनिंग अकेडमी ट्रक का लाइसेंस लेना ऑटोमैटिक या मैनुअल तां पहुंचो 1190 मायर साइड ड्राइव मिसिसागा जिथे तुहानू 1-to-1 ट्रेनिंग दी जाती है। तजर्बेकार इंस्ट्रक्टर, फुली पेव्ड यार्ड, ब्रांड न्यू इक्विपमेंट, MTO अप्रूव्ड प्राइवेट करियर कॉलेज। 905 450 0032 905 450 0032। एयर ब्रेक दी क्लासां हरेक शनिचरवार अते ऐतवार। यह जॉब लैण विच भी तुहाडी मदद करनगे। 905 450 0032। ਉੱਥੇ ਜਾ ਕੇ ਮੇਰਾ ਚੇਤਾ ਹੀ ਭੁਲਾ ਲਿਆ। ਸੋਹਣਿਓ ਮੈਂ ਤੇ ਆਉਂਦਿਆਂ ਹੀ ਦੋਵੇਂ ਕੇਸ ਹੈਂਡਓਵਰ ਕਰ ਦਿੱਤੇ ਸੀ ਮੈਕਰੋ ਗਲੋਬਲ ਵਾਲੇ ਸੀਮਾ ਬਿਆਨਾ ਹੋਰਾਂ ਨੂੰ। ਅੱਛਾ, ਤੁਹਾਡਾ ਮਤਲਬ ਮੈਂ ਤੇ ਵਿੱਕੀ ਦੋਵੇਂ ਦਿਓਰ ਭਰਜਾਈ ਇਕੱਠੇ ਆਵਾਂਗੇ ਤੁਹਾਡੇ ਕੋਲ? ਬਿਲਕੁਲ। ਸੀਮਾ ਬਿਆਨਾ ਕਹਿ ਰਹੇ ਸੀ ਕਿ ਤੇਰਾ ਸਪਾਊਸ ਵੀਜ਼ਾ 3 ਤੋਂ 6 ਮਹੀਨੇ ਦੇ ਅੰਦਰ ਅੰਦਰ ਆ ਜਾਏਗਾ। ਨਾਲੇ ਉਹ ਬਹੁਤ ਸਾਰੇ ਕੈਨੇਡੀਅਨ ਕਾਲਜਿਸ ਤੇ ਯੂਨੀਵਰਸਿਟੀਜ਼ ਦੇ ਇੰਟਰਨੈਸ਼ਨਲ ਏਜੰਟਸ ਵੀ ਨੇ। ਵਿੱਕੀ ਦਾ ਸਟੂਡੈਂਟ ਵੀਜ਼ਾ ਵੀ ਐਉਂ ਲੱਗਿਆ ਸਮਝ। जी मैक्रो ग्लोबल दे सीमा बयाना फैमिली, स्पाउस, स्टूडेंट, विजिटर या स्किल्ड वीजा कैटेगरी चाहे कोई भी होवे सब लई इक्को नाम सीमा बयाना। कॉल 905 452 0000। ਫੇਅਰਾ ਰੀਅਲ ਐਸਟੇਟ ਅਤੇ ਬਰਕਸ਼ਾਇਰ ਐਕਸਿਸ ਡਿਵੈਲਪਮੈਂਟ ਲੈ ਕੇ ਆਏ ਹਨ ਬ੍ਰੈਂਪਟਨ ਅਤੇ ਵੌਨ ਦੇ ਬਾਰਡਰ ਤੇ ਈਟੋਬੀਕੋ ਨਾਰਥ ਵਿੱਚ ਪਿਨੈਕਲ ਇੰਡਸਟਰੀਅਲ ਕੋਂਡੋ 7000 ਸਕੁਅਰ ਫੁੱਟ ਦੀ ਯੂਨਿਟ ਜਿਸ ਵਿੱਚ ਟਰੱਕ ਲੈਵਲ, ਡਰਾਈਵ ਇਨ ਸ਼ਿਪਿੰਗ ਅਤੇ 28 ਫੁੱਟ ਦੀ ਕਲੀਅਰ ਹਾਈਟ ਹੈ। ਆਪਣੀ ਯੂਨਿਟ ਦੇ ਮਾਲਕ ਆਪ ਬਣੋ, ਆਪਣੀ ਆਪਰੇਟਿੰਗ ਕੋਸਟ ਘੱਟ ਕਰੋ ਅਤੇ ਭਵਿੱਖ ਵਿੱਚ ਆਪਣੀ ਪ੍ਰਾਪਰਟੀ ਵਿੱਚ ਇਕੁਇਟੀ ਬਣਾਓ। 2025 ਵਿੱਚ ਬਣ ਕੇ ਤਿਆਰ ਹੋ ਰਹੀ ਇਸ ਬਿਲਡਿੰਗ ਵਿੱਚ ਕੇਵਲ 9 ਯੂਨਿਟ ਬਚੀਆਂ ਹਨ। ਇਸ ਵਿੱਚ ਮਿਲ ਰਹੀਆਂ ਹਨ ਡੀਲਾਂ, ਇਨਸੈਂਟਿਵਸ ਅਤੇ ਵਧੇਰੇ ਜਾਣਕਾਰੀ ਲਈ 31 ਦਸੰਬਰ 2024 ਤੋਂ ਪਹਿਲਾਂ CBRE ਲਿਸਟਿੰਗ ਟੀਮ ਨੂੰ ਸੰਪਰਕ ਕਰੋ। 416 798 6284 416 798 6284। लो जी नोट कर लो, गिल स्वीट फैक्ट्री ने फिर तो लाता दिवाली मेला मठियाइयां दा। हर वरे दी तरह अक्टूबर 29 टू नवंबर 1 वन सवनिया शुद्ध खोए दी मठियाइयां खाओ ते खिलाओ। तीन लोकेशंस विच किते भी पुजो और अपनी पसंद लवो। 2131 विलियम्स पार्कवे ब्रैम्पटन, चलो फ्रेशको ऑन क्वीन एंड चिंगूसी ब्रैम्पटन एंड इनसाइड फ्रेशको इन मिल्टन प्लाजा। अपनी दिवाली नु होर सजाओ, गिल स्वीट फैक्ट्री आओ। 9057992616 और gillsweetfactory.com, making your celebrations special। विच दुनिया सेव कमाईए तां दरगाह बैसन पाईए। गुरु नानक देव जी दे इस सिद्धांत तो सेध लेके 1350 AM रेडियो हमसफर दे सारे प्रोड्यूसर्स, होस्ट्स, सिटी ऑफ ब्रैम्पटन ਅਤੇ विलियम ऑसलर हेल्थ फाउंडेशन रल के 6 नवंबर ਨੂੰ ਸਵੇਰੇ 4 ਵਜੇ ਤੋਂ ਰਾਤ 9 ਵਜੇ ਤੱਕ ਸਰਬੱਤ ਦਾ ਭਲਾ ਗੁਰਪੁਰਬ ਰੇਡੀਓਥਨ ਕਰਵਾਉਣ ਜਾ ਰਹੇ ਹਨ। ਕਿਰਪਾ ਕਰਕੇ ਤੁਸੀਂ ਵੀ ਇਸ ਨੇਕ ਕਾਰਜ ਵਿੱਚ ਹਿੱਸਾ ਪਾਓ। ਇਸ ਬਾਰੇ ਵਧੇਰੇ ਜਾਣਕਾਰੀ ਤੁਸੀਂ seva4osler.ca ਤੋਂ ਵੀ ਲੈ ਸਕਦੇ ਹੋ। ਸਮੋਸਾ ਸਵੀਟ ਫੈਕਟਰੀ ਤੇ 26 ਅਕਤੂਬਰ ਤੋਂ 1 ਨਵੰਬਰ ਤੱਕ ਆ ਰਿਹਾ ਹੈ ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਇਨਡੋਰ ਦੀਵਾਲੀ ਮਠਿਆਈ ਮੇਲਾ ਐਲੀਟ ਬੈਂਕੁਏਟ ਹਾਲ ਵਿੱਚ। ਬ੍ਰੈਮਲੀ ਲੋਕੇਸ਼ਨ ਤੇ ਵੀ ਇਨਸਾਈਡ ਚਲੋ ਫਰੈਸ਼ ਕੋ ਲੱਗੂਗਾ ਮਿੰਨੀ ਮਠਿਆਈ ਮੇਲਾ। ਸਾਰਾ ਡਿਸਪਲੇ ਹਮੇਸ਼ਾ ਦੀ ਤਰ੍ਹਾਂ ਪਰ ਮਠਿਆਈਆਂ ਦੀ ਸ਼ੁੱਧਤਾ ਤੇ ਵੈਰਾਈਟੀ ਬਿਲਕੁਲ ਨਵੀਂ ਤੇ ਤਾਜ਼ਾ। ਦੀਵਾਲੀ ਮਠਿਆਈ ਮੇਲਾ ਤੇ ਲੱਕੀ ਡਰਾਅ ਵਿੱਚ ਤੁਸੀਂ ਜਿੱਤ ਸਕਦੇ ਹੋ 2 Samsung S23 smartphones, 3 smart tablets, 5 microwaves, 5 air fryers and many more. Visit 1850 Albion Road, Etobicoke or call at 416-213-1165. Samosa Sweet Factory wishing you all a very happy Diwali. ਜੀ ਹਾਂ, ਤੁਸੀਂ ਸੁਣ ਰਹੇ ਹੋ ਜੀ ਰੇਡੀਓ ਪ੍ਰੋਗਰਾਮ ਖਬਰਸਾਰ ਤੇ ਪ੍ਰੋਗਰਾਮ ਦੇ ਪ੍ਰਾਊਡ ਸਪਾਂਸਰ ਨੇ ਹੋਮ ਲਾਈਫ ਸਿਲਵਰ ਸਿਟੀ 905 913 8500, ਗਿਲ ਸਵੀਟ ਫੈਕਟਰੀ 905 799 2616, ਮੌਰਗੇਜ ਦੇ ਲਈ ਜਸਪੁਲਰ ਜੀ 416 732 2611, ਮੈਕਰੋ ਗਲੋਬਲ ਇਮੀਗ੍ਰੇਸ਼ਨ ਤੋਂ ਸੀਮਾ ਬਿਆਨਾ ਜੀ 905 452 0000, ਕੈਨੇਡਾ ਕੰਜ਼ਿਊਮਰ ਕ੍ਰੈਡਿਟ ਅਸਿਸਟੈਂਸ ਤੋਂ ਜਸਪੀਰ ਹੁੰਦਲ ਜੀ 416 502 3100, ਕਮਰਸ਼ੀਅਲ ਟਰੱਕ ਟ੍ਰੇਨਿੰਗ ਅਕੈਡਮੀ 905 450 0032, 427 ਰਿਐਲਿਟੀ ਇੰਕ ਤੋਂ ਅਵਤਾਰ ਮਿਨਹਾਸ ਜੀ 416 744 9393। ਗ੍ਰੋਸਰੀ ਕਰਨੀ ਹੈ ਤਾਂ ਏਸ਼ੀਅਨ ਫੂਡ ਸੈਂਟਰ ਦੀ ਕਿਸੇ ਵੀ ਲੋਕੇਸ਼ਨ ਤੇ ਵਿਜ਼ਿਟ ਕੀਤਾ ਜਾ ਸਕਦਾ ਹੈ ਜੀ। ਏਸ਼ੀਅਨ ਫੂਡ ਸੈਂਟਰ ਹੈਡ ਆਫਿਸ ਦਾ ਨੰਬਰ 416 740 3262, ਟੋਰਾਂਟੋ ਟਰੱਕ ਟਾਇਰ ਸੈਂਟਰ 416 679 1765, ਕੇਡੀ ਹੋਮਿਓਪੈਥੀ ਤੋਂ ਡਾਕਟਰ ਕੁਲਦੀਪ ਜੀ 647 818 0055, ਸ਼ੇਰਗਿੱਲ ਲਾ ਆਫਿਸ 905 790 3636। ਏਸ਼ੀਅਨ ਫੂਡ ਸੈਂਟਰ ਦੀ ਸਾਰੀਆਂ ਹੀ ਲੋਕੇਸ਼ਨਸ ਤੇ 18 ਅਕਤੂਬਰ ਤੋਂ 3 ਨਵੰਬਰ ਤੱਕ ਲੱਗ ਚੁੱਕੀ ਹੈ ਦੀਵਾਲੀ ਸੇਲ। 20 ਪਾਉਂਡ ਆਸ਼ੀਰਵਾਦ ਆਟਾ 12.99, 10 ਪਾਉਂਡ ਇੰਡੀਆ ਗੇਟ ਬਾਸਮਤੀ ਰਾਈਸ 13.99, 4 ਪਾਉਂਡ ਏਸ਼ੀਅਨ ਕਾਲਾ ਚਨਾ 4.99, 300 ਗ੍ਰਾਮ ਹੈਪੀ ਪਨੀਰ 4.49 ਅਤੇ ਏਸ਼ੀਅਨ ਫੂਡ ਸੈਂਟਰ ਤੇ ਦੀਵਾਲੀ ਡੈਕੋਰੇਸ਼ਨਸ ਆਈਟਮਸ ਦੀ ਵੱਡੀ ਵੈਰਾਈਟੀ ਮਿਲੂਗੀ। ਦੀਆਸ, ਗਿਫਟ ਬਾਸਕਟਸ, ਲਾਈਟਸ, ਦੀਵਾਲੀ ਪੂਜਾ ਦਾ ਸਮਾਨ ਅਤੇ ਤਾਜ਼ੇ ਫਲ ਫਰੂਟ, ਦਾਲਾਂ, ਸਬਜ਼ੀਆਂ ਸਭ ਕੁਝ ਅੰਡਰ ਵਨ ਰੂਫ। ਯਾਦ ਰੱਖੋ ਇਹ ਦੀਵਾਲੀ ਸੇਲ ਏਸ਼ੀਅਨ ਫੂਡ ਸੈਂਟਰ ਦੀ ਸਾਰੀਆਂ ਹੀ ਲੋਕੇਸ਼ਨਸ ਤੇ। ਕਾਲ ਐਟ 416 740 3262।
My mission? My mission? My mission is to advance the UN's climate goals. To create global links through game design. To use technology as a universal language. Algoma University's special mission comes to life in Brampton. What's your mission? Find it at algomau.ca. ਰੇਡੀਓ ਪ੍ਰੋਗਰਾਮ ਖਬਰਸਾਰ ਦੇ ਨਾਲ ਜੁੜ ਚੁੱਕੇ ਸਾਰੇ ਸਰੋਤਿਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਸਾਈਂਦੀਪ ਸਿੰਘ ਅੱਜ ਦਾ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਜੀ। ਸਮਾਂ 9:05 ਅਕਤੂਬਰ ਮਹੀਨੇ ਦੀ 29 ਤਰੀਕ ਅਤੇ ਦਿਨ ਮੰਗਲਵਾਰ 9:05 ਦਾ ਸਮਾਂ ਹੋ ਚੁੱਕਿਆ ਜੀ। ਤਾਪਮਾਨ ਦੀ ਗੱਲਬਾਤ ਕਰੀਏ ਤਾਂ 8 ਡਿਗਰੀ ਦੇ ਆਸ-ਪਾਸ ਇਸ ਵਕਤ ਤਾਪਮਾਨ ਦੱਸਿਆ ਜਾ ਰਿਹਾ। ਅੱਗੇ ਚੱਲ ਕੇ 14, 15, 16 ਡਿਗਰੀ ਤੱਕ ਚਲੇ ਜਾਵੇਗਾ ਔਰ 10 ਵਜੇ ਬਾਰਿਸ਼ ਦੀ ਸੰਭਾਵਨਾ ਵੀ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਕੱਲ੍ਹ ਨੂੰ ਭਾਵ ਬੁੱਧਵਾਰ ਵਾਲੇ ਦਿਨ ਤਾਪਮਾਨ 22 ਡਿਗਰੀ ਦੇ ਆਸ-ਪਾਸ ਰਹੇਗਾ, ਵੀਰਵਾਰ ਨੂੰ 21 ਡਿਗਰੀ ਅਤੇ ਫਿਰ ਆਉਂਦੇ ਮੂਰਲੇ ਦਿਨ ਥੋੜ੍ਹਾ ਜਿਹਾ ਘੱਟ ਕੇ 15, 16 ਡਿਗਰੀ ਦੇ ਆਸ-ਪਾਸ ਚਲੇ ਜਾਣ ਦੀ ਸੰਭਾਵਨਾ ਹੈ ਜੀ। ਜੇਕਰ ਸੂਰਜ ਦੀ ਗੱਲਬਾਤ ਕਰੀਏ 7:52 'ਤੇ ਸੂਰਜ ਚੜ੍ਹਿਆ ਸੀ, 6:12 'ਤੇ ਸੂਰਜ ਛਿਪੇਗਾ। ਹਵਾ ਦੀ ਰਫ਼ਤਾਰ 13 ਕਿਲੋਮੀਟਰ ਪ੍ਰਤੀ ਘੰਟੇ ਦੇ ਨਾਲ ਇਸ ਵਕਤ ਤਾਪਮਾਨ 7 ਡਿਗਰੀ ਦੇ ਆਸ-ਪਾਸ ਮਹਿਸੂਸ ਹੋ ਰਿਹਾ ਜੀ। ਰੇਡੀਓ ਪ੍ਰੋਗਰਾਮ ਖਬਰਸਾਰ ਦੇ ਪ੍ਰਾਊਡ ਸਪਾਂਸਰ ਨੇ ਜੀ ਹੋਮ ਲਾਈਫ ਸਿਲਵਰ ਸਿਟੀ। ਹੋਮ ਲਾਈਫ ਸਿਲਵਰ ਸਿਟੀ 905 913 8500 ਤੇ ਤੁਸੀਂ ਹੋਮ ਲਾਈਫ ਸਿਲਵਰ ਸਿਟੀ ਦੇ ਨਾਲ ਗੱਲਬਾਤ ਕਰ ਸਕਦੇ ਹੋ। ਚੰਗੀ ਬ੍ਰੋਕਰੇਜ ਦੇ ਭਾਲ ਦੇ ਵਿੱਚ ਉਹ ਹੋਮ ਲਾਈਫ ਸਿਲਵਰ ਸਿਟੀ ਨੂੰ ਤੁਸੀਂ ਜੁਆਇਨ ਕਰਨਾ ਹੈ, ਇਹਨਾਂ ਦੇ ਨਾਲ ਰਲ ਕੇ ਤੁਸੀਂ ਕੰਮ ਕਰਨਾ ਹੈ ਤਾਂ ਫਿਰ ਹੋਮ ਲਾਈਫ ਸਿਲਵਰ ਸਿਟੀ ਨੂੰ ਜੁਆਇਨ ਕੀਤਾ ਜਾ ਸਕਦਾ ਹੈ ਜੀ। 905 913 8500 ਇਹਨਾਂ ਦਾ ਨੰਬਰ ਹੈ ਜੀ। ਔਰ ਕਮਰਸ਼ੀਅਲ ਟਰੱਕ ਟ੍ਰੇਨਿੰਗ ਅਕੈਡਮੀ ਪ੍ਰੋਗਰਾਮ ਦੇ ਪ੍ਰਾਊਡ ਸਪਾਂਸਰ ਨੇ। ਟਰੱਕ ਦਾ ਤੁਸੀਂ ਲਾਇਸੈਂਸ ਲੈਣਾ ਚਾਹੁੰਦੇ ਹੋ, AZ DZ ਆਟੋਮੈਟਿਕ ਮੈਨੂਅਲ ਟਰੱਕ ਦੀ ਟ੍ਰੇਨਿੰਗ, ਤਾਂ ਫਿਰ ਕਮਰਸ਼ੀਅਲ ਟਰੱਕ ਟ੍ਰੇਨਿੰਗ ਅਕੈਡਮੀ 905 450 0032 1190 ਮਾਈਲ ਸਾਈਡ ਡਰਾਈਵ ਮਿਸਾਗਾ ਦੇ ਵਿੱਚ ਇਹਨਾਂ ਦਾ ਯਾਰਡ ਹੈ, ਉੱਥੇ ਤੁਸੀਂ ਵਿਜ਼ਿਟ ਕਰਨਾ ਹੈ। ਔਰ ਇਸ ਮੰਥ ਦਾ ਸਪੈਸ਼ਲ ਡੀਲ ਜਿਹੜੀ ਚੱਲ ਰਹੀ ਹੈ ਸੋ ਤੁਸੀਂ ਗ੍ਰੈਬ ਕਰਨੀ ਹੈ। $4500 ਦੇ ਵਿੱਚ ਅਨਲਿਮਟਿਡ ਟਰਾਈਆਂ ਇਸ ਵਕਤ ਇਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਸੋ ਤੁਸੀਂ ਟਰੱਕ ਦਾ ਲਾਇਸੈਂਸ ਲੈਣਾ ਚਾਹੁੰਦੇ ਹੋ, ਵਿੱਚੇ ਹੀ ਏਅਰ ਬ੍ਰੇਕਸ ਜਿਹੜਾ ਇਨਕਲੂਡ ਨੇ। $4500 ਦੇ ਵਿੱਚ ਸਾਰਾ ਟੈਸਟ ਜਿਹੜਾ ਕਵਰ ਕੀਤਾ ਜਾਊਗਾ ਅਨਲਿਮਟਿਡ ਟਰਾਈਆਂ ਦੇ ਨਾਲ। ਸੋ ਜ਼ਿਆਦਾ ਜਾਣਕਾਰੀ ਦੇ ਲਈ AZ DZ ਆਟੋਮੈਟਿਕ ਮੈਨੂਅਲ ਟਰੱਕ ਦੀ ਟ੍ਰੇਨਿੰਗ 905 450 0032 905 450 0032 ਤੇ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਔਰ ਜੋਬ ਲੈਣ ਦੇ ਵਿੱਚ ਵੀ ਮਦਦ ਜਿਹੜੀ ਉਹ ਕਰਦੇ ਨੇ। ਪ੍ਰੋਪਰ ਟ੍ਰੇਨਿੰਗ ਜਿਹੜੀ ਇਹਨਾਂ ਵੱਲੋਂ ਬਕਾਇਦਾ A1 ਟ੍ਰੇਨਿੰਗ ਜਿਹੜੀ ਉਹ ਦਿੱਤੀ ਜਾਂਦੀ ਹੈ। ਏਸ਼ੀਅਨ ਫੂਡ ਸੈਂਟਰ 416 740 3262 ਦਾ ਹੈੱਡ ਆਫਿਸ ਦਾ ਨੰਬਰ ਹੈ। ਇਸ ਨੰਬਰ 'ਤੇ ਤੁਸੀਂ ਇਹਨਾਂ ਦੇ ਨਾਲ ਜਿਹੜੀ ਗੱਲਬਾਤ ਆ ਉਹ ਤੁਸੀਂ ਕਰਨੀ ਆ। ਔਰ ਦੀਵਾਲੀ ਸਪੈਸ਼ਲ ਜਿਹੜੀ ਸੇਲ ਲੱਗੀਆਂ ਨੇ, ਸੇਲ ਦਾ ਤੁਸੀਂ ਫਾਇਦਾ ਚੁੱਕਣਾ ਜੀ। ਕੈਲੇਡਨ ਕੰਟਰੀ ਕਲੱਬ ਗੋਲਫ ਖੇਡਣ ਦੇ ਸ਼ੌਕੀਨ ਹੋ ਤਾਂ ਫਿਰ ਕੈਲੇਡਨ ਕੰਟਰੀ ਕਲੱਬ 905 838 0200 'ਤੇ ਸੰਪਰਕ ਕੀਤਾ ਜਾ ਸਕਦਾ ਹੈ ਜੀ। ਕੈਲੇਡਨ ਕੰਟਰੀ ਕਲੱਬ ਦੇ ਨਾਲ 2121 ਓਲਡ ਬੇਸ ਲਾਈਨ ਕੈਲੇਡਨ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ। ਔਰ ਜਗਦੀਸ਼ ਭਾਜੀ ਬੜੀ ਜਲਦੀ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣਗੇ। 9:15 ਵਜੇ ਦੇ ਤਕਰੀਬਨ ਸਾਡੇ ਨਾਲ ਜੁੜਨਗੇ। ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਜਿਹੜੀਆਂ ਝਾਤ ਮਾਰਨਗੇ। ਅੱਜ ਦਾ ਪ੍ਰੋਗਰਾਮ ਵਿਸ਼ੇਸ਼ ਤੌਰ 'ਤੇ ਸਪੋਂਸਰ ਕੀਤਾ ਜਾਂਦਾ ਹੈ ਜੀ ਡਾਕਟਰ ਹਰੀਸ਼ ਵਰਮਾ ਜੀ ਦੇ ਵੱਲੋਂ। ਡਾਕਟਰ ਸਾਹਿਬ ਦਾ ਨੰਬਰ ਹੈਗਾ ਜੀ 416 804 1500 416 804 1500 ਤੇ ਤੁਸੀਂ ਡਾਕਟਰ ਹਰੀਸ਼ ਵਰਮਾ ਜੀ ਦੇ ਨਾਲ ਸੰਪਰਕ ਕਰਨਾ ਹੈ। ਔਰ ਤੁਸੀਂ 416 804 1500 ਤੇ ਜਿਹੜੀ ਗੱਲਬਾਤ ਕੀਤੀ ਜਾ ਸਕਦੀ ਆ। ਬੈਸਟ ਬਾਰਗੇਨ ਕਾਰਪੇਟ ਐਂਡ ਫਲੋਰਿੰਗ ਤੋਂ ਬਾਈ ਗੁਰਪ੍ਰੀਤ ਜੀ 905 696 7877 905 696 7877 ਤੇ ਬੈਸਟ ਬਾਰਗੇਨ ਕਾਰਪੇਟ ਐਂਡ ਫਲੋਰਿੰਗ ਤੋਂ ਬਾਈ ਗੁਰਪ੍ਰੀਤ ਦੇ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ। ਡਾਕਟਰ ਸਾਹਿਬ ਅੱਜ ਥੋੜ੍ਹਾ ਜਿਹਾ ਬਿਜ਼ੀ ਨੇ ਅਤੇ ਉਹਨਾਂ ਦੇ ਨਾਲ ਫਿਰ ਆਉਂਦੇ ਮੂਰਲੇ ਹਫ਼ਤੇ ਗੱਲਬਾਤ ਕਰਾਂਗੇ। ਸੋ ਸਪੋਰਟਸ ਸੈਗਮੈਂਟ ਦਾ ਸਮਾਂ ਹੋ ਗਿਆ ਜੀ। ਸਪੋਰਟਸ ਸੈਗਮੈਂਟ ਲੈ ਕੇ ਅਤੇ ਗੁਰਪ੍ਰੀਤ ਪੁਰਬਾ ਜੀ ਸਾਡੇ ਨਾਲ ਜੁੜਦੇ ਨੇ। 416 669 1423 ਗੁਰਪ੍ਰੀਤ ਪੁਰਬਾ ਜੀ ਦਾ ਨੰਬਰ ਆ। ਇਸ ਨੰਬਰ 'ਤੇ ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਭਾਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਧੰਨਵਾਦ ਸਰਜੀਤ ਜੀ, ਤੁਹਾਨੂੰ ਤੇ ਰੇਡੀਓ ਖਬਰਸਾਰ ਦੇ ਸਾਰੇ ਲਿਸਨਰਸ ਨੂੰ ਵੈਰੀ ਗੁੱਡ ਮਾਰਨਿੰਗ ਜੀ। ਤੇ ਉਮੀਦ ਕਰਦੇ ਹਾਂ ਜੀ ਸਾਰਿਆਂ ਦਾ ਦਿਨ ਬਹੁਤ ਵਧੀਆ ਸ਼ੁਰੂ ਹੋਇਆ ਹੋਵੇਗਾ ਜੀ। ਬਿਲਕੁਲ, ਤੇ ਆਓ ਫਿਰ ਸਪੋਰਟਸ ਸੈਗਮੈਂਟ ਵੱਲ ਵਧਦੇ ਹਾਂ ਜੀ। ਬਿਲਕੁਲ ਜੀ, NHL ਤੋਂ ਸ਼ੁਰੂ ਕਰ ਲੈਂਦੇ ਹਾਂ। ਕੱਲ ਟੋਰਾਂਟੋ ਵਰਸਸ ਵਿਨੀਪੈਗ ਦਾ ਮੈਚ ਸੀਗਾ। ਟੋਰਾਂਟੋ ਦੀ ਟੀਮ 6-4 ਦੇ ਨਾਲ ਇਸ ਮੈਚ ਦੇ ਵਿੱਚ ਜੇਤੂ ਰਹੀ ਹੈ।
ਜੌਨ ਥਵਾਰਸ ਨੇ ਮੈਚ ਦੇ ਵਿੱਚ ਹੈਟ੍ਰਿਕ ਕੀਤੀ ਹੈ ਤੇ ਸੀਜ਼ਨ ਓਪਨਿੰਗ ਦੇ ਵਿੱਚ ਜਿਹੜੀ ਵਿਨੀਪੈਗ ਜੈਟਸ ਦੀ 8 ਮੈਚ ਦੀ ਵਿਨਿੰਗ ਸਟ੍ਰੀਕ ਸੀਗੀ ਉਹ ਕੱਲ ਖਤਮ ਹੋਈ ਹੈ ਜੀ। ਸੋ ਪਹਿਲਾ ਮੈਚ ਜਿਹੜੇ ਹੈ ਜੀ ਇਸ ਸੀਜ਼ਨ ਦਾ ਉਹ ਹਾਰੇ ਨੇ ਔਰ ਟੋਰਾਂਟੋ ਤੋਂ ਹਾਰੇ ਨੇ। ਵੈਸੇ ਟੋਰਾਂਟੋ ਦੀ ਟੀਮ ਮਾੜੀਆਂ ਟੀਮਾਂ ਦੇ ਨਾਲ ਮਾੜਾ ਖੇਡਦੀ ਹੈ ਤੇ ਜਿਹੜੀ ਵਧੀਆ ਟੀਮ ਹੁੰਦੀ ਹੈ ਉਸ ਨੂੰ ਉਹਨਾਂ ਨੇ ਕੱਲ ਹਰਾ ਲਿਆ। ਸੋ ਲੈਟਸ ਹੋਪ ਕਿ ਹੁਣ ਇਹ 5-6 ਵਿਨਸ ਜਿਹੜੀਆਂ ਨੇ ਇਕੱਠੀਆਂ ਆਪ ਵਿੱਚ ਸਟਿਚ ਟੂਗੈਦਰ ਕਰ ਸਕਣਗੇ। ਅਗਲਾ ਜਿਹੜਾ ਮੈਚ ਹੈ ਜੀ ਹੁਣ ਟੋਰਾਂਟੋ ਦਾ ਉਹ ਸੀਐਟਲ ਦੇ ਨਾਲ ਹੈ ਔਰ ਵੀਰਵਾਰ ਨੂੰ ਹੋਏਗਾ ਸ਼ਾਮ ਨੂੰ 7 ਵਜੇ। ਅੱਜ ਰਾਤ ਨੂੰ ਮੌਂਟਰੀਅਲ ਵਰਸਸ ਸੀਐਟਲ ਆਮੋ ਸਾਹਮਣੇ ਹੋਣਗੇ ਜੀ। ਇਹਦੀ ਵੀ ਜਿਹੜੀ ਟਾਈਮਿੰਗ ਹੈ ਸ਼ਾਮ ਨੂੰ 7 ਵਜੇ ਹੋਏਗੀ। NBA ਦੇ ਵਿੱਚ ਕੱਲ ਡੈਨਵਰ ਤੇ ਟੋਰਾਂਟੋ ਦਾ ਮੈਚ ਜਿਹੜਾ ਹੋਇਆ ਜੀ ਉਸ ਦੇ ਵਿੱਚ ਡੈਨਵਰ 127 ਵਰਸਸ 125 ਦੇ ਸਕੋਰ ਦੇ ਨਾਲ ਜੇਤੂ ਰਹੇ ਨੇ। ਓਵਰ ਟਾਈਮ ਲਾਸ ਹੋਈ ਹੈ ਜੀ ਟੋਰਾਂਟੋ ਦੀ। ਸੋ ਵੈਸੇ ਤਾਂ ਹੁਣ ਤੱਕ ਸੀਜ਼ਨ ਦੇ ਵਿੱਚ ਇੱਕ ਮੈਚ ਜਿੱਤਿਆ ਤੇ ਮੇਰੇ ਖਿਆਲ 3 ਮੈਚ ਜਿਹੜੇ ਜੀ ਉਹ ਹਾਰ ਚੁੱਕੇ ਨੇ। ਸੋ ਵੀ ਸ਼ੁੱਡ ਗੈਟ ਯੂਜ਼ ਟੂ ਇਟ। ਆਪਣੀ ਟੀਮ ਇਸ ਵਾਰੀ ਕੋਈ ਬਹੁਤੀ ਵਧੀਆ ਨਹੀਂ ਹੈ ਪਰ ਐਜ਼ ਲੌਂਗ ਐਜ਼ ਜਿਸ ਤਰ੍ਹਾਂ ਕੱਲ ਕੰਪੈਟੀਟਿਵ ਮੈਚ ਖੇਡਿਆ ਇਸ ਤਰੀਕੇ ਦੇ ਨਾਲ ਟੀਮ ਖੇਡਦੀ ਹੈ ਤਾਂ ਜਿਹੜੇ ਹੈ ਜੀ ਮੈਚ ਐਕਸਾਈਟਿੰਗ ਹੋਣਗੇ। ਅਗਲਾ ਜਿਹੜਾ ਮੈਚ ਹੈ ਜੀ ਹੁਣ ਸ਼ਾਰਲਟ ਹੌਰਨੈਟਸ ਦੇ ਨਾਲ ਹੋਣਾ ਹੈ ਤੇ ਕੱਲ ਨੂੰ ਜਿਹੜਾ ਜੀ ਟਾਈਮਿੰਗ ਸ਼ਾਮ ਨੂੰ 7 ਵਜੇ। ਮੇਜਰ ਲੀਗ ਬੇਸਬਾਲ ਵਰਲਡ ਸੀਰੀਜ਼ ਗੇਮ ਨੰਬਰ 3 ਔਰ ਇੱਕ ਵਾਰੀ ਫਿਰ ਤੋਂ LA ਦੀ ਟੀਮ 4-2 ਦੇ ਨਾਲ ਨਿਊਯਾਰਕ ਤੋਂ ਜੇਤੂ ਰਹੀ ਹੈ। ਸੀਰੀਜ਼ ਦੇ ਵਿੱਚ 3-0 ਦੇ ਨਾਲ LA ਅੱਗੇ ਹੋ ਚੁੱਕੀ ਹੈ ਤੇ ਕਲੀਨ ਸਵੀਪ ਇਜ਼ ਆਲਸੋ ਔਨ ਦਾ ਕਾਰਡ। ਜਦੋਂ ਵੈਸੇ ਇਹ ਸੀਰੀਜ਼ ਸ਼ੁਰੂ ਹੋਈ ਸੀ ਤੇ ਉਸ ਦੇ ਵਿੱਚ 54-46 ਜਿਹੜਾ ਸੀਗਾ ਜੀ ਇਨ ਫੇਵਰ ਆਫ LA ਫਰੋਮ ਆਲ ਦਾ ਐਨਾਲਿਸਟ ਜਿਹੜੇ ਸਪੋਰਟਸ ਦੇ ਐਨਾਲਿਸਟ ਨਾਰਥ ਅਮਰੀਕਾ 'ਚ ਹੈਗੇ ਨੇ। ਤੇ ਮੈਨੂੰ ਵੀ ਇਸ ਤਰ੍ਹਾਂ ਲੱਗਦਾ ਸੀਗਾ ਕਿ ਨਿਊਯਾਰਕ ਯੈਂਕੀਜ਼ ਕੈਨ ਈਵਨ ਵਿਨ ਦਿਸ ਸੀਰੀਜ਼ ਤੇ ਮੈਂ ਕਿਹਾ ਵੀ ਸੀਗਾ। ਪਰ ਇਹ ਬੜੀ ਹੈਰਾਨੀ ਹੋ ਰਹੀ ਹੈ ਕਿ 3 ਚੋਂ 3 ਮੈਚ ਲਗਾਤਾਰ ਜਿਹੜੇ ਹੈ ਜੀ ਉਹ LA ਜਿੱਤ ਗਈ ਹੈ, ਈਜ਼ਲੀ ਜਿੱਤ ਗਈ ਹੈ। ਔਰ ਕੱਲ ਵੀ ਮੈਂ ਕਿਹਾ ਸੀ ਕਿ ਜਿਹੜਾ ਪਹਿਲਾ ਮੈਚ ਸੀਗਾ ਬੜਾ ਪਿਵਟਲ ਸੀਗਾ ਇਸ ਸੀਰੀਜ਼ ਦਾ ਜਿਸ ਦੇ ਵਿੱਚ ਜਿੱਤੀ ਹੋਈ ਬਾਜੀ ਨਿਊਯਾਰਕ ਹਾਰਿਆ ਸੀ ਤੇ ਉਸ ਤੋਂ ਬਾਅਦ ਜਿਹੜੀ ਹੈ ਜੀ ਡਾਊਨ ਸਲੋਪ ਹੀ ਜਿਹੜੀ ਹੈ ਉਹਨਾਂ ਦੀ ਚੱਲ ਰਹੀ ਹੈ। ਕੱਲ ਫਿਰ ਇੱਕ ਵਾਰੀ ਜਿਹੜੀ ਰਾਤ ਸੀਗੀ ਉਹ ਫਰੈਡੀ ਫਰੀਮੈਨ ਨੂੰ ਜਿਹੜੀ ਹੈ ਜੀ ਬਿਲੋਂਗ ਕੀਤੀ ਹੈ। 5ਵਾਂ ਹੋਮ ਰਨ ਇਨ 5th ਸਟ੍ਰੇਟ ਵਰਲਡ ਸੀਰੀਜ਼ ਗੇਮ। ਇਸ ਤੋਂ ਪਹਿਲਾਂ ਉਹਨਾਂ ਨੇ 2 ਸੀਗੇ ਜੀ ਜਿਹੜੇ ਅਟਲਾਂਟਾ ਬਰੇਵਜ਼ ਵੱਲੋਂ ਜਦੋਂ ਖੇਡਦੇ ਸੀ ਉਦੋਂ ਲਗਾਏ ਸੀਗੇ ਤੇ 3 ਜਿਹੜੇ ਜੀ ਹੁਣ ਲਗਾ ਦਿੱਤੇ ਨੇ। ਇਸ ਤੋਂ ਪਹਿਲਾਂ ਇਹ ਜਿਹੜਾ ਕਾਰਨਾਮਾ ਜੀ ਜਾਰਜ ਸਪ੍ਰਿੰਗਰ ਨੇ ਕੀਤਾ ਜਦੋਂ ਹੂਸਟਨ ਐਸਟਰੋਜ਼ ਵੱਲੋਂ ਖੇਡਦੇ ਸੀ 2017 ਤੋਂ 2019 ਤੱਕ। ਸੋ ਲਗਾਤਾਰ 5 ਵਰਲਡ ਸੀਰੀਜ਼ ਗੇਮਸ ਦੇ ਵਿੱਚ ਉਹਨਾਂ ਨੇ ਹੋਮ ਰਨ ਜਿਹੜਾ ਜੀ ਮਾਰਿਆ। ਗੇਮ ਨੰਬਰ 4 ਅੱਜ ਰਾਤ ਨੂੰ 8:08 ਤੇ ਹੋਣੀ ਹੈ ਤੇ ਇਹ ਇਸ ਸੀਜ਼ਨ ਦੀ ਆਖਰੀ ਗੇਮ ਵੀ ਹੋ ਸਕਦੀ ਹੈ। ਸੋ ਲੈਟਸ ਸੀ ਕਿ ਕਿਸ ਤਰੀਕੇ ਦੇ ਨਾਲ ਨਿਊਯਾਰਕ ਯੈਂਕੀਜ਼ ਜਿਹੜੇ ਜੀ ਇਸ ਦੇ ਵਿੱਚ ਪਰਫਾਰਮ ਕਰਦੇ ਨੇ। ਐਂਡ ਬਿਫੋਰ ਵੀ ਗੋ ਟੂ ਕ੍ਰਿਕਟ ਐਂਡ ਸੌਕਰ ਨਿਊਜ਼, ਜੇਕਰ ਤੁਸੀਂ ਕੋਈ ਸਪਾਂਸਰਸ ਹਾਈਲਾਈਟ ਕਰਨੇ ਆ ਜੀ ਪਲੀਜ਼ ਗੋ ਅਹੈਡ। ਬਿਲਕੁਲ ਜੀ, ਸਪੋਰਟਸ ਸੈਗਮੈਂਟ ਨੂੰ ਸਪਾਂਸਰ ਕੀਤਾ ਜਾਂਦਾ ਜੀ ਗਿੱਲ ਸਵੀਟ ਫੈਕਟਰੀ ਦੇ ਵੱਲੋਂ। ਗਿੱਲ ਸਵੀਟ ਫੈਕਟਰੀ 3 ਲੋਕੇਸ਼ਨਸ ਤੋਂ ਤੁਹਾਨੂੰ ਸਰਵ ਕਰਦੇ ਨੇ ਔਰ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ 2131 ਵਿਲੀਅਮ ਪਾਰਕਵੇ ਯੂਨਿਟ ਨੰਬਰ 3 ਤੇ 905 799 2616 905 799 2616। ਦੂਸਰੀ ਲੋਕੇਸ਼ਨ ਮਿਲਟਨ ਦੇ ਵਿੱਚ ਫਰੈਸ਼ਕੋ ਵਾਲੇ ਫਰੈਸ਼ਕੋ ਦੇ ਵਿੱਚ ਔਰ ਤੀਸਰੀ ਲੋਕੇਸ਼ਨ ਕੁਈਨ ਤੇ ਚੰਗਿਊਜ਼ੀ ਵਾਲੇ ਫਰੈਸ਼ਕੋ ਦੇ ਵਿੱਚ ਤੀਸਰੀ ਲੋਕੇਸ਼ਨ ਹੈਗੀ ਹੈ ਜੀ ਗਿੱਲ ਸਵੀਟ ਫੈਕਟਰੀ ਦਾ ਹੀ ਗਲਿਟਸ ਬੈਂਕਟ ਹਾਲ। ਵਿਆਹ ਸ਼ਾਦੀ ਦਾ ਕੋਈ ਪ੍ਰੋਗਰਾਮ, ਐਨੀਵਰਸਰੀ, ਕਿੱਟੀ ਪਾਰਟੀ, ਬਰਥਡੇ ਪਾਰਟੀ, ਇਵੈਂਟ ਕੋਈ ਤੁਸੀਂ ਪਾਰਟੀ ਕਰਨੀ ਆ 905 724 7100 2131 ਵਿਲੀਅਮ ਪਾਰਕਵੇ ਯੂਨਿਟ ਨੰਬਰ 2 'ਚ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ। 905 724 7100 ਇਹਨਾਂ ਦਾ ਨੰਬਰ ਹੈ ਜੀ। ਸਿਟੀ ਆਫ ਬਰੈਂਪਟਨ ਦਾ ਸੰਦੇਸ਼ ਸਿਟੀ ਦੇ ਨਵੇਂ ਰੂਲਸ ਦੇ ਤਹਿਤ ਪਟਾਕੇ ਵਰਤਣੇ, ਚਲਾਉਣੇ, ਖਰੀਦਣੇ, ਸ਼ੋਕੇਸ 'ਚ ਰੱਖਣੇ ਜਾਂ ਫਿਰ ਵੇਚਣੇ ਪੂਰੀ ਤਰ੍ਹਾਂ ਬੈਨ ਹਨ। ਇਹਨਾਂ ਦੇ ਵਿੱਚ ਰੋਮਨ ਕੈਂਡਲ, ਰਾਕਟ, ਗਰਾਊਂਡ ਸਪਿਨਰ, ਫਾਊਂਟੇਨ, ਫਲਾਇੰਗ ਲੈਂਟਰਨ, ਬੌਮਸ਼ੈਲ ਆਦਿ ਸ਼ਾਮਲ ਹਨ। ਸਪਾਰਕਲਸ ਭਾਵ ਫੁੱਲਝੜੀਆਂ ਤੁਸੀਂ ਚਲਾ ਸਕਦੇ ਹੋ। ਜੇਕਰ ਇਹਨਾਂ ਨੂੰ ਫੋਲੋ ਨਹੀਂ ਕਰਦੇ ਤਾਂ $500 ਤੋਂ ਲੈ ਕੇ $1000 ਤੱਕ ਦਾ ਫਾਈਨ ਵੀ ਹੋ ਸਕਦਾ ਹੈ ਜਿਹੜਾ ਕਿ ਕੋਰਟ ਦੇ ਸੰਬੰਧ ਦੇ ਨਾਲ $1 ਲੱਖ ਤੱਕ ਵੀ ਹੋ ਸਕਦਾ ਹੈ। ਸਿਟੀ ਆਫ ਬਰੈਂਪਟਨ ਵਧੀਆ ਵਾਤਾਵਰਨ ਬਣਾਉਣ ਨੂੰ ਸਮਰਪਿਤ ਹੈ। ਨਿਵਾਸੀਆਂ ਨੂੰ ਸਿਟੀ ਦੁਆਰਾ ਲੀਕੇ ਗਏ ਪ੍ਰੋਗਰਾਮ ਨਵਾਂ ਸਾਲ, ਕੈਨੇਡਾ ਡੇ ਅਤੇ ਦੀਵਾਲੀ ਵਿੱਚ ਸ਼ਾਮਿਲ ਹੋਣ ਦਾ ਖੁੱਲ੍ਹਾ ਸੱਦਾ ਹੈ। ਨਿਵਾਸੀਆਂ ਦੀ ਸੇਫਟੀ ਸਿਟੀ ਦੀ ਪਹਿਲੀ ਮਹੱਤਤਾ ਹੈ। ਜ਼ਿਆਦਾ ਜਾਣਕਾਰੀ ਦੇ ਲਈ brampton.ca/fireworks ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ। brampton.ca/fireworks। ਸਕਾਈਡੋਮ ਗਰੁੱਪ ਆਫ ਕੰਪਨੀ ਦੇ ਸਹਿਯੋਗ ਦੇ ਨਾਲ ਪ੍ਰੋਗਰਾਮ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੁੰਦੇ ਆ ਜੀ। ਗੱਡੀਆਂ ਤੁਸੀਂ ਰਿਪੇਅਰ ਕਰਾਉਣੀਆਂ ਸਕਾਈਡੋਮ ਗਰੁੱਪ ਆਫ ਕੰਪਨੀ 905 874 9878 ਜੋਸ਼ੀ ਲਾ ਆਫਿਸ 416 213 8600 416 213 8600 ਤੇ ਗੱਲਬਾਤ ਜਿਹੜੀ ਕੀਤੀ ਜਾ ਸਕਦੀ ਹੈ ਜੀ ਭਾਜੀ। ਹਾਂਜੀ ਬਿਲਕੁਲ, ਕ੍ਰਿਕਟ ਦੀ ਗੱਲ ਕਰਦੇ ਹਾਂ। ਸਾਊਥ ਅਫਰੀਕਾ ਵਰਸਸ ਬੰਗਲਾਦੇਸ਼ ਸੈਕੰਡ ਟੈਸਟ ਮੈਚ ਡੇ ਨੰਬਰ 1 ਜਿਹੜਾ ਜੀ ਫਿਨਿਸ਼ ਹੋਇਆ। ਸਾਊਥ ਅਫਰੀਕਾ ਪਹਿਲਾਂ ਬੈਟਿੰਗ ਕਰ ਰਹੇ ਨੇ, 307 ਰਨ ਬਣਾਏ ਨੇ
ਦੋ ਖਿਡਾਰੀ ਆਊਟ ਨੇ, ਟੋਨੀ ਡੀ ਜੋਰਜੀ ਉਹ 141 ਰਨ ਬਣਾ ਕੇ ਨਾਟ ਆਊਟ ਨੇ, ਤੇ ਟ੍ਰਿਸਟਨ ਸਟੱਬਸ ਇਸ ਤੋਂ ਪਹਿਲਾਂ 106 ਰਨ ਬਣਾ ਕੇ ਗਏ ਨੇ। ਨਿਊਜ਼ੀਲੈਂਡ ਵੂਮਨਸ ਟੀਮ ਵਰਸਸ ਇੰਡੀਆ ਵੂਮਨਸ ਟੀਮ ਤੀਸਰਾ ਤੇ ਆਖਰੀ ODI ਮੈਚ ਜਿਹੜਾ ਜੀ ਉਹ ਲਾਈਵ ਚੱਲ ਰਿਹਾ। ਸੀਰੀਜ਼ 1-1 ਦੀ ਬਰਾਬਰੀ ਤੇ ਹੈ। ਨਿਊਜ਼ੀਲੈਂਡ ਨੇ ਪਹਿਲਾਂ ਬੈਟਿੰਗ ਕੀਤੀ ਹੈ, ਉਹਨਾਂ ਨੇ 232 ਰਨ ਬਣਾਏ ਨੇ ਜੀ, ਸਾਰੀ ਟੀਮ ਆਊਟ ਹੋਈ ਹੈ। ਤੇ ਜਵਾਬ ਵਿੱਚ ਇੰਡੀਆ ਦੀ ਟੀਮ ਕਰੰਟਲੀ ਬੈਟਿੰਗ ਕਰ ਰਹੀ ਹੈ। ਇੰਡੀਆ ਦੇ 18.3 ਓਵਰ ਦੇ ਵਿੱਚ 80 ਰਨ ਨੇ ਜੀ, ਇੱਕ ਖਿਡਾਰੀ ਆਊਟ ਹੈ। ਔਰ ਵਧੀਆ ਜਿਹੜੀ ਹੈ ਜੀ ਪਾਰਟਨਰਸ਼ਿਪ ਉਹ ਯਾਸਤਿਕਾ ਭਾਟੀਆ ਤੇ ਸਮ੍ਰਿਤੀ ਮੰਦਨਾ ਦੀ ਚੱਲ ਰਹੀ ਹੈ। ਸੋ ਲੈਟਸ ਹੋਪ ਕਿ ਟੀਮ ਇੰਡੀਆ ਜਿਹੜੀ ਹੈ ਜੀ ਇਹ ਸੀਰੀਜ਼ ਜਿੱਤ ਲਏਗੀ। ਪਾਕਿਸਤਾਨ ਦੀ ਟੀਮ ਆਸਟ੍ਰੇਲੀਆ ਦੇ ਟੂਰ ਤੇ 3 ਵਨਡੇ ਤੇ 3 T20 ਮੈਚ ਖੇਡਣ ਦੇ ਲਈ ਜਿਹੜੀ ਹੈ ਜੀ ਉਹ ਪਹੁੰਚ ਗਈ ਹੈ। ਮੁਹੰਮਦ ਰਿਜ਼ਵਾਨ ਵਾਈਟ ਬਾਲ ਦੇ ਵਿੱਚ ਨਵੇਂ ਕੈਪਟਨ ਬਣਾਏ ਗਏ ਨੇ ਜੀ, ਤੇ ਉਧਰੋਂ ਵਾਈਟ ਬਾਲ ਦੇ ਵਿੱਚ ਜੇਸਨ ਗਲੈਸਪੀ ਉਹਨਾਂ ਦੇ ਨਵੇਂ ਕੋਚ ਹੋਣਗੇ। ਗੇਮ ਨੰਬਰ 1 ਜਿਹੜੀ ਹੈ ਜੀ ਸੰਡੇ ਨੂੰ ਈਸਟਰਨ ਸਟੈਂਡਰਡ ਟਾਈਮ ਆਪਣੇ ਟਾਈਮ ਦੇ ਨਾਲ ਰਾਤ ਨੂੰ ਜਿਹੜੀ ਹੈ ਜੀ 10:30 ਵਜੇ ਸ਼ੁਰੂ ਹੋਏਗੀ, ਕਿਉਂਕਿ ਉਸ ਤੋਂ ਬਾਅਦ ਫਿਰ ਟਾਈਮ ਵੀ ਸ਼ਾਇਦ ਚੇਂਜ ਹੋ ਜਾਣਾ। ਸੌਕਰ ਦੀ ਨਿਊਜ਼ ਹੈ ਜੀ। ਸੌਕਰ ਦੇ ਵਿੱਚ ਸਪੈਨਿਸ਼ ਸੌਕਰ ਸਟਾਰ ਮੇਲ ਤੇ ਫੀਮੇਲ ਸੈਕਸ਼ਨ ਦੇ ਵਿੱਚ ਦੋਨਾਂ ਨੇ ਜਿਹੜੀ ਹੈ ਜੀ ਬਾਜੀ ਮਾਰੀ ਹੈ। ਐਟਾਨਾ ਬੌਨਮੈਟੀ ਉਹਨਾਂ ਨੇ ਬੈਕ ਟੂ ਬੈਕ ਜਿਹੜਾ ਜੀ ਵੂਮਨਸ ਬੈਲਨ ਡਿਓਰ ਅਵਾਰਡ ਜਿੱਤਿਆ, ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਕੰਟਰੀਮੈਨ ਰੋਡਰੀ ਉਹ ਜਿਹੜੇ ਕਿ ਬਹੁਤ ਵਧੀਆ ਖੇਡਦੇ ਨੇ, ਉਹਨਾਂ ਨੇ ਵੀ ਜਿਹੜਾ ਜੀ ਇਸ ਵਾਰੀ ਮੈਨਸ ਕੈਟਾਗਰੀ ਦੇ ਵਿੱਚ ਇਹ ਅਵਾਰਡ ਜਿੱਤਿਆ, ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਸਪੈਨਿਸ਼ ਪਲੇਅਰਸ ਦੀ ਦੁਨੀਆ ਦੇ ਵਿੱਚ ਝੰਡੀ ਹੈ, ਸਾਰਿਆਂ ਨੂੰ ਪਤਾ ਜੀ ਜਦੋਂ ਸੌਕਰ ਦੀ ਗੱਲ ਹੁੰਦੀ ਹੈ। ਤੇ ਇਸ ਵਾਰੀ ਜਿਹੜਾ ਜੀ ਉਹਨਾਂ ਨੇ ਰੋਨਾਲਡੋ ਨੂੰ ਨਾਲ ਦੀ ਨਾਲ ਮੈਸੀ ਨੂੰ ਪਿੱਛੇ ਛੱਡਿਆ, ਸੋ ਇਹ ਬਹੁਤ ਵੱਡੀ ਜਿਹੜੀ ਹੈ ਜੀ ਉਹਨਾਂ ਦੀ ਅਚੀਵਮੈਂਟ ਹੈ। ਐਂਡ ਲਾਸਟ ਬਟ ਨਾਟ ਦ ਲੀਸਟ, ਆਪਣੇ ਇੱਥੇ ਜਿਹੜੀ ਕੈਨੇਡੀਅਨ ਫੁੱਟਬਾਲ ਲੀਗ ਹੈ ਜੀ ਉਸ ਦੇ ਵਿੱਚ ਸੈਮੀਫਾਈਨਲ ਜਿਹੜੇ ਡਿਵੀਜ਼ਨਲ ਉਹ ਸੈਟਅਪ ਹੋ ਗਏ ਨੇ। ਸੋ ਟੋਰਾਂਟੋ ਦਾ ਜਿਹੜਾ ਮੈਚ ਹੈ ਜੀ ਉਹ ਆਟਵਾ ਦੇ ਨਾਲ ਹੋਣਾ, ਸੈਟਰਡੇ ਨੂੰ ਹੋਣਾ। ਟਾਈਮਿੰਗ ਜਿਹੜੀ ਹੈ 3 ਵਜੇ ਹੋਏਗੀ, ਔਰ ਜਿਹੜੀ ਟੀਮ ਫਿਰ ਜਿੱਤੇਗੀ CFL ਦੇ ਡਿਵੀਜ਼ਨ ਫਾਈਨਲ ਦੇ ਵਿੱਚ ਮੌਂਟਰੀਅਲ ਨਾਲ ਖੇਡੇਗੀ। ਔਰ ਦੂਸਰੇ ਸੈਕਸ਼ਨ ਦੇ ਵਿੱਚ ਜਿਹੜਾ ਜੀ BC ਲਾਇਨਸ ਵਰਸਸ ਸਸਕੈਚੁਅਨ ਰਫ ਰਾਈਡਰਸ ਆਮੋ ਸਾਹਮਣੇ ਹੋਣਗੇ, ਔਰ ਜਿਹੜੀ ਟੀਮ ਉਹਨਾਂ ਦੇ ਵਿੱਚੋਂ ਜਿੱਤੇਗੀ ਜੀ ਉਹ ਫਿਰ ਡਿਵੀਜ਼ਨ ਫਾਈਨਲ ਦੇ ਵਿੱਚ ਵਿਨੀਪੈਗ ਬਲੂ ਬੌਂਬਰਸ ਦੇ ਨਾਲ ਖੇਡੇਗੀ, ਤੇ ਉਸ ਤੋਂ ਬਾਅਦ ਫਿਰ ਗ੍ਰੇ ਕੱਪ ਫਾਈਨਲ ਹੋਏਗਾ। ਦੇਖਦੇ ਹਾਂ ਟੋਰਾਂਟੋ ਦੀ ਟੀਮ ਉੱਥੇ ਤੱਕ ਪਹੁੰਚਦੀ ਹੈ ਜਾਂ ਨਹੀਂ। ਐਂਡ ਦੈਟ ਸਾਈਡ ਮੈਂ ਸਪੋਰਟਸ ਨੂੰ ਇੱਥੇ ਹੀ ਰੈਪ ਅਪ ਕਰਦਾ ਜੀ, ਅਨਲੈਸ ਤੁਸੀਂ ਕੁਝ ਐਡ ਕਰਨਾ ਚਾਹੁੰਦੇ ਹੋ। ਜੀ ਕੁਇਕਲੀ ਰੀਅਲ ਸਟੇਟ ਦੇ ਬਾਰੇ ਕੋਈ ਅਪਡੇਟ ਕਰ ਦਿਓ 1 ਮਿੰਟ ਦੇ ਵਿੱਚ। ਰੀਅਲ estate ਦੇ ਬਾਰੇ ਕੋਈ ਮੇਜਰ ਅਪਸੈਟ ਜਾਂ ਤੁਸੀਂ ਕਹਿ ਲਓ ਵੀ ਕੋਈ ਮੇਜਰ ਚੇਂਜਸ ਨਹੀਂ ਹੋਈ। ਹਾਂ, ਇਹ ਗੱਲ ਜ਼ਰੂਰ ਸੀਗੀ ਕਿ ਜਦੋਂ 50 BPS ਲੋਅਰ ਕੀਤਾ ਗਿਆ ਸੀ ਇੰਟਰਸਟ ਰੇਟ, ਇਸ ਤਰ੍ਹਾਂ ਲੱਗਦਾ ਸੀ ਕਿ ਬਹੁਤ ਕਿਤੇ ਸ਼ਾਇਦ ਹਨੇਰੀ ਆ ਜਾਏਗੀ, ਔਰ ਜਾਂ ਤੁਸੀਂ ਕਹਿ ਲਓ ਵੀ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਸੀਗਾ ਵੀ ਹੁਣ ਤਾਂ ਫੱਟੇ ਚੱਕੇ ਜਾਣੇ ਨੇ। ਨਥਿੰਗ ਹੈਜ਼ ਹੈਪਨਡ ਲਾਈਕ ਦੈਟ। ਉਸੇ ਤਰੀਕੇ ਦੇ ਨਾਲ ਮਾੜੀ ਮੋਟੀ ਕਿਤੇ ਜਿਹੜੀਆਂ ਛੋਟੀਆਂ ਪ੍ਰਾਪਰਟੀਜ਼ ਨੇ ਮਿਲੀਅਨ ਤੋਂ ਥੱਲੇ, ਉਹਨਾਂ ਦੀ ਜ਼ਰੂਰ ਜਿਹੜੀ ਹੈ ਜੀ ਉਹ ਸ਼ੋਇੰਗ ਵਧੀ ਹੈ, ਪਰ ਓਨਲੀ ਦੈਟ ਪ੍ਰਾਪਰਟੀ ਸੈਲਸ ਜਿਹੜੀ ਸਹੀ ਮਾਰਕੀਟ ਪ੍ਰਾਈਸ ਦੇ ਉੱਤੇ ਲੱਗੀ ਹੋਈ ਹੈ। ਅਦਰਵਾਈਜ਼ ਜਿਹੜੀਆਂ ਸ਼ੋਇੰਗਸ ਨੇ ਉਹ ਹਲੇ ਵੀ ਬਾਈ ਜੀ ਘੱਟ ਨੇ। ਤੇ ਆਪਾਂ ਨੂੰ ਇੱਥੇ GTA ਦੇ ਵਿੱਚ ਹੋਰ ਜਿਹੜੀਆਂ ਜੀ ਲਿਸਟਿੰਗ ਚਾਹੀਦੀਆਂ ਨੇ। ਮੈਂ ਹਮੇਸ਼ਾ ਕਹਿਣਾ ਹੁੰਦਾ, ਜੇਕਰ ਤੁਸੀਂ ਸੋਚ ਰਹੇ ਹੋ ਘਰ ਲੈਣਾ ਜਾਂ ਫਿਰ ਤੁਸੀਂ ਵੇਚਣਾ ਤਾਂ ਇੱਕ ਵਾਰੀ ਸਲਾਹ ਜ਼ਰੂਰ ਕਰ ਲਓ। ਤੇ ਮੇਰਾ ਨੰਬਰ ਹੈ ਜੀ 416 669 1423 416 6691423। ਔਰ ਜੇਕਰ ਵੱਡੇ ਘਰਾਂ ਦੇ ਵਿੱਚ ਤੁਸੀਂ ਡੀਲ ਲੱਭ ਰਹੇ ਹੋ, ਦੇਰ ਆਰ ਡੈਫੀਨੇਟਲੀ ਲੋਟਸ ਆਫ ਬਿਗ ਡੀਲਸ ਅਵੇਲੇਬਲ ਆਊਟਸਾਈਡ। ਉਹ ਜਿਹੜੀਆਂ ਜੇਕਰ ਤੁਸੀਂ ਡੀਲਸ ਵੀ ਅਵੇਲ ਕਰਨਾ ਚਾਹੁੰਦੇ ਹੋ ਤਾਂ ਵੀ ਮੇਰਾ ਨੰਬਰ ਹੈ ਜੀ 416 669 1423। ਥੈਂਕ ਯੂ ਭਾਜੀ, ਬਹੁਤ ਬਹੁਤ ਧੰਨਵਾਦ ਜੀ। ਕੱਲ ਨੂੰ ਫਿਰ ਗੱਲਬਾਤ ਕਰਦੇ ਹਾਂ। ਥੈਂਕ ਯੂ ਜੀ। ਜੀ ਹਾਂ, ਤੁਸੀਂ ਜੁੜੇ ਰੇਡੀਓ ਪ੍ਰੋਗਰਾਮ ਖਬਰਸਾਰ ਦੇ ਨਾਲ। ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ, ਤੇ ਕਮਰਸ਼ੀਅਲ ਬ੍ਰੇਕ ਤੋਂ ਬਾਅਦ ਰਾਈਟ ਵੇ ਸਾਡੇ ਨਾਲ ਜਗਦੀਸ਼ ਭਾਜੀ ਵੀ ਹੋਣਗੇ। ਬਹੁਤ ਸਾਰੀਆਂ ਖਬਰਾਂ ਨੇ, ਉਹ ਵੀ ਲੈ ਕੇ ਅੱਗੇ ਚੱਲਣਗੇ, ਤੇ ਨਾਲ ਦੀ ਨਾਲ ਸਾਡੇ ਨਾਲ ਗ੍ਰੈਮ ਮੈਗਰੈਗਰ ਹੋਣਗੇ, ਉਹਨਾਂ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਜਾਵੇਗੀ। ਫੇਅਰਾ ਰੀਅਲ ਏਸਟੇਟ ਅਤੇ ਬਰਕਸ਼ਾਇਰ ਐਕਸਿਸ ਡਿਵੈਲਪਮੈਂਟ ਲੈ ਕੇ ਆਏ ਹਨ ਬ੍ਰੈਂਪਟਨ ਅਤੇ ਵੌਨ ਦੇ ਬਾਰਡਰ ਤੇ ਈਟੋਬੀਕੋ ਨਾਰਥ ਵਿੱਚ ਪਿਨੈਕਲ ਇੰਡਸਟਰੀਅਲ ਕੋਂਡੋ 7000 ਸਕੁਅਰ ਫੁੱਟ ਦੀ ਯੂਨਿਟ, ਜਿਸ ਵਿੱਚ ਟਰੱਕ ਲੈਵਲ, ਡਰਾਈਵ ਇਨ ਸ਼ਿਪਿੰਗ ਅਤੇ 28 ਫੁੱਟ ਦੀ ਕਲੀਅਰ ਹਾਈਟ ਹੈ। ਆਪਣੀ ਯੂਨਿਟ ਦੇ ਮਾਲਕ ਆਪ ਬਣੋ, ਆਪਣੀ ਆਪਰੇਟਿੰਗ ਕੋਸਟ ਘੱਟ ਕਰੋ ਅਤੇ ਭਵਿੱਖ ਵਿੱਚ ਆਪਣੀ ਪ੍ਰਾਪਰਟੀ ਵਿੱਚ ਇਕੁਇਟੀ ਬਣਾਓ। 2025 ਵਿੱਚ ਬਣ ਕੇ ਤਿਆਰ ਹੋ ਰਹੀ ਇਸ ਬਿਲਡਿੰਗ ਵਿੱਚ ਕੇਵਲ 9 ਯੂਨਿਟ ਬਚੀਆਂ ਹਨ। ਇਸ ਵਿੱਚ ਮਿਲ ਰਹੀਆਂ ਹਨ ਡੀਲਾਂ, ਇਨਸੈਂਟਿਵਸ ਅਤੇ ਵਧੇਰੇ ਜਾਣਕਾਰੀ ਲਈ 31 ਦਸੰਬਰ 2024 ਤੋਂ ਪਹਿਲਾਂ CBRE ਲਿਸਟਿੰਗ ਟੀਮ ਨੂੰ ਸੰਪਰਕ ਕਰੋ। 416 798 6284 416 798 6284। 1350 AM ਰੇਡੀਓ ਹਮਸਫਰ ਪ੍ਰੋਗਰਾਮ ਖਬਰਸਾਰ ਮੈਂ ਜਗਦੀਸ਼ ਸਿੰਘ ਗਰੇਵਾਲ ਸਟੂਡੀਓ ਦੇ ਸਾਜਦੀ ਪ੍ਰੋਗਰਾਮ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ। ਸਵੇਰ 9 ਤੋਂ 10 1 ਘੰਟਾ ਸਾਡਾ ਤੁਹਾਡਾ ਸਾਥ ਹੁੰਦਾ ਹੈ। ਬੜੀ ਜਲਦੀ ਇੱਕ ਵਿਸ਼ੇਸ਼ ਇੰਟਰਵਿਊ ਤੁਹਾਡੇ ਨਾਲ ਕੰਡਕਟ ਕਰਨ ਜਾ ਰਹੇ ਹਾਂ। ਕੱਲ੍ਹ ਜਦੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਸੀ ਤਾਂ ਉਸ ਸਮੇਂ ਹੀ ਨਾਲ ਦੀ ਨਾਲ ਇੱਕ
ਪ੍ਰੈਸ ਕਾਨਫਰੰਸ ਚੱਲ ਰਹੀ ਸੀ ਔਰ ਉਸ ਦੇ ਵਿੱਚ ਕਿਸ ਦੀ ਇਹ ਪ੍ਰੈਸ ਕਾਨਫਰੰਸ ਸੀ ਤੇ ਉਸ ਦੇ ਬਾਰੇ 'ਚ ਮੈਂ ਕੁਝ ਹੀ ਮਿੰਟਾਂ 'ਚ ਤੁਹਾਡੇ ਨਾਲ ਗੱਲਬਾਤ ਕਰਦਾ ਹਾਂ। ਇੱਕ ਅੱਧ ਮਿੰਟ ਦੇ ਵਿੱਚ ਮੇਰੇ ਨਾਲ ਗ੍ਰੈਮ ਮੈਕਗ੍ਰੈਗਰ ਜੁੜ ਜਾਣਗੇ ਤੇ ਫਿਰ ਇਸ ਤੋਂ ਆਪਾਂ ਅੱਗੇ ਚੱਲ ਕੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਦੇ ਹਾਂ। ਸੋ ਗ੍ਰੈਮ ਨੇ ਹੁਣੇ ਲਾਈਨ ਦੇ ਉੱਤੇ ਆ ਚੁੱਕੇ ਨੇ। ਸੋ ਮੈਂ ਕੱਲ ਜਦੋਂ ਪ੍ਰੋਗਰਾਮ ਕਰ ਰਹੇ ਸੀ ਆਪਾਂ ਐਨ ਉਸੇ ਵਕਤ ਇੱਕ ਅੰਟਾਰੀਓ ਪਾਰਲੀਮੈਂਟ ਦੇ ਵਿੱਚ ਪ੍ਰੈਸ ਕਾਨਫਰੰਸ ਚੱਲ ਰਹੀ ਸੀ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਗ੍ਰੈਮ ਮੈਕਗ੍ਰੈਗਰ ਐਸੋਸੀਏਟ ਮਿਨਿਸਟਰ ਆਫ ਆਟੋ ਥੈਫਟ ਐਂਡ ਬੇਲ ਰਿਫਾਰਮ ਅਤੇ ਨਾਲ ਦੀ ਨਾਲ ਸੋਲਿਸਿਟਰ ਜਨਰਲ ਮਾਈਕਲ ਖਰਸ਼ਨਰ ਉਹਨਾਂ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ। ਪ੍ਰੈਸ ਕਾਨਫਰੰਸ ਕਰਨ ਦਾ ਰੀਜ਼ਨ ਸੀਗਾ ਕਿ ਲਗਾਤਾਰ ਬੇਲ ਰਿਫਾਰਮ ਦੇ ਉੱਤੇ ਅਤੇ ਕਾਰ ਚੋਰਾਂ ਨੂੰ ਸਖਤੀ ਨਾਲ ਨਿਪਟਣ ਦੇ ਲਈ ਫੈਡਰਲ ਅਤੇ ਪ੍ਰੋਵਿੰਸ਼ੀਅਲ ਸਰਕਾਰ ਆਪਸ ਵਿੱਚ ਹੀ ਇੱਕ ਦੂਜੇ ਨੂੰ ਚਿੱਠੀਆਂ ਲਿਖ ਰਹੇ ਨੇ ਤੇ ਪ੍ਰੈਸ ਕਾਨਫਰੰਸਿਸ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਫੈਡਰਲ ਸਰਕਾਰ ਦੇ ਦੋਸ਼ ਨੇ ਕਿ ਅੰਟਾਰੀਓ ਪ੍ਰੋਪਰ ਕਰਾਊਨ ਹਾਇਰ ਨਹੀਂ ਕਰ ਰਿਹਾ ਹੈਗਾ, ਆਪਣੇ ਜੱਜਿਸ ਨੂੰ ਪ੍ਰੋਪਰ ਟ੍ਰੇਨਿੰਗ ਨਹੀਂ ਦੇ ਰਿਹਾ ਹੈਗਾ, ਲੇਕਿਨ ਪ੍ਰੋਵਿੰਸ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਸਾਨੂੰ ਕਾਨੂੰਨਾਂ ਦੇ ਉੱਤੇ ਸਖਤ ਕਾਨੂੰਨ ਨਹੀਂ ਬਣਾਉਂਦੀ ਜਿਸ ਕਾਰਨ ਬੇਲ ਇਹ ਹੋ ਜਾਂਦੀ ਹੈ ਤੇ ਜਿਹੜੇ ਸੀਰੀਅਸ ਕ੍ਰਿਮੀਨਲ ਨੇ ਉਹ ਵੀ ਸੜਕਾਂ ਦੇ ਉੱਤੇ ਘੁੰਮਦੇ ਫਿਰਦੇ ਨੇ। ਸੋ ਕੱਲ ਕੁਝ ਮੰਗਾਂ ਕੀਤੀਆਂ ਗਈਆਂ ਨੇ ਪ੍ਰੋਵਿੰਸ ਦੇ ਵੱਲੋਂ ਫੈਡਰਲ ਸਰਕਾਰ ਤੋਂ ਕਿ ਆਹ ਕਾਨੂੰਨਾਂ ਦੇ ਵਿੱਚ ਤਬਦੀਲੀ ਕੀਤੀ ਜਾਵੇ। ਆਓ ਉਹਨਾਂ ਬਾਰੇ ਆਪਾਂ ਵਿਚਾਰ ਕਰਦੇ ਹਾਂ। ਮੇਰੇ ਨਾਲ ਇਸ ਸਮੇਂ ਸਾਡੇ ਐਸੋਸੀਏਟ ਮਿਨਿਸਟਰ ਆਫ ਆਟੋ ਥੈਫਟ ਐਂਡ ਬੇਲ ਰਿਫਾਰਮ ਗ੍ਰੈਮ ਮੈਕਗ੍ਰੈਗਰ ਨੇ। ਗ੍ਰੈਮ, welcome to the show and good morning to you. Thanks for having me, Jagdish, and to the audience, Sat Shri Akal, Namaskar, Assalamu Alaikum. I appreciate you having me on. Thank you so much. I know you're in the session there, and we have only limited time, 10 minutes maybe or so. Thank you so much for taking some time out and talk about points that you raised yesterday. We have yeah, no, my yeah. No, so my we have look, talked my Let me start it. Sorry, okay, sorry, we talked about it before about restore mandatory minimum sentencing, and you brought that up again. What you want in that? What changes you wanted, and what the federals are talking about it? Yeah, so we put our letter together. You know, when you talk to the Liberal government right now, they think that the criminal code is perfect, and they want to blame everybody except for the laws that they wrote. And frankly, the strong laws that Stephen Harper had brought in, that they destroyed. What we put in our letter were a few no bail provisions, as well as talking about mandatory minimum sentences. For example, one of the sentences that used to exist that Justin Trudeau took away was 3 years minimum for an illegal firearm. Now, this is the government. They've spent, I think, $400 million on a gun buyback program where they're all about getting guns off the street. But to say that a scumbag who's got an illegal firearm, an illegal gun in our neighborhoods doesn't deserve at a minimum 3 years in prison, frankly, is kind of ridiculous. And I was very disappointed to hear the response from Minister Virani to our letter. You know, I don't know if he read it in full. I don't know if he even had time to fully digest the information. But, you know, when we met him, I met him in Yellowknife 2 weeks ago with Solicitor General Kersner, with many of the other provinces. I'll tell you, this isn't only an Ontario problem. Every single province and territory is asking the federal government to implement meaningful bail reform. And we really need them to take notice of this. The criminal code is weak, it is ineffective, and we really need their help. R4NE is saying that you wrote a letter to Ontario, but our minister is not responding to that letter. In that letter, he asked you to sit with you personally and discuss on this matter. But again, so was there any letter written to you to get together and discuss this matter? Oh, totally. Yeah, he wrote me a letter about 3 weeks ago. And then 2 weeks ago, we met in Yellowknife, and the exact same concerns that I'm talking about today are the same concerns that we were talking about in that meeting. You know, we said that Bill C-48 was these kind of small administrative changes they made to the criminal code earlier this year. It was helpful. Like, I'd rather have it than not have those changes. But Ontario families need us to be more ambitious than Bill C-48. What we've put forward in our letter are some things that we think
bail shouldn't even be a consideration for. If you're charged with murder, if you're charged with terrorism, if you're charged with domestic violence, if you're charged with human trafficking, with drug trafficking, if you're caught with an illegal gun, if you're robbing somebody, and I'm not saying, look, stealing a car out of a driveway is its own heinous offense. But what we talked about was armed robbery. Somebody approaching you with a gun in their hand, stealing your car, putting a gun in your face, saying, give me the keys to your car. If you're an individual arrested for those crimes, you shouldn't be facing bail. You should be on remand. And when you are convicted, whichever way it goes, if you are convicted, you should face stiff penalties. You should face real consequences for your actions. I don't think that's unreasonable. I think that's what Ontario families expect us to do. Yeah. So yesterday in your press conference, and Solicitor General Michael Kirchner clearly asked to remove bail availability for offenders charged with murder, terrorism, human trafficking, intimate partner violence, drug trafficking, criminal appropriations, or use of restricted or prohibited firearms, and robbery, for example, carjacking and home invasions. You have clearly asked for this from the federal government. But in response to this, in the media, I have learned that Arif Rayani is saying that no, we, Ontario, need to train the judges better and hire better Crown prosecutors. Is that give me a break. I mean, you could train a judge or you could train a justice of the peace as much as you like. If what you're training them on is a criminal code which says give everybody bail, apply maximum restraint, prioritize the rights of criminals and suspected criminals over the rights of victims, I mean, there's only so many different ways you can train that. Instead of asking for us to do more training, by the way, we do a lot of training for judges, to be clear, but instead of asking us for more training for judges, why doesn't he give us a better training manual? It's the federal government, the criminal code, they have this ladder principle, which seems to prioritize everybody's rights except for the right of Ontario families, Ontario citizens to feel safe in their own home. We've got situations, people are kicking down the doors of homes. You're not even individuals that don't even feel safe in their own neighborhood. And police are doing their job. We've invested in police, by the way. We expanded, we're recruiting over 2,000 police officers a year now. That number was 1,400 under Kathleen Wynne and Dalton McGuinty. We're recruiting a lot of police officers. We're hiring tons of Crown attorneys. We're hiring more judges. We're rolling them out where they need to be deployed. But if the law that they are following is weak, then we're seeing the weak results that we see in our streets every day. I mean, this minister, for him to have the audacity to say that the criminal code is perfect and the criminal code doesn't need changes, when we've seen incidences like a Toronto police officer getting shot by an individual who's on bail. We had an OPP officer killed by an individual who's out on bail for gun crime. The guy that killed Constable Greg Pachal was on bail for gun crime. I mean, this is just madness. And we thought that the federal government would benefit from us being a little more prescriptive on what specifically do we want to see. We're being very clear what we want to see. Suspected murderers, suspected carjackers, suspected human traffickers don't deserve bail. When you are convicted of an offense, a serious offense, there should be a mandatory minimum years in prison associated with that. And we've asked them to apply a 3-strike penalty for all the other offenses, so that when you have these individuals who are hauled in front of a judge time and time and time again, that are being let out on bail again and again and again, that might work once or twice. That shouldn't work a third time. For your 3-strike rule, his response is that he gave example of America, that in America they use this 3-strike rule and it only increases the number of prisoners. It's not reducing the crime. Do you agree with him? I completely disagree. One, he's conflating. What we're asking for is different than what the Americans are asking for anyway. We're asking for 3 strikes on bail. And, when what he's saying, and this is what the Liberals believe, they believe that you bring a criminal in, you charge them with an offense, the suspected criminal signs a piece of paper saying, don't worry, I'm not going to commit any crime again. It's all society's problem. I'm just going to reintegrate into society. And somehow that's going to stop the crime. What we know works, what we know will stop the crime, is finding that scumbag who's committing the crime, who's putting guns in people's faces, who's making people feel unsafe in their home, and putting that guy behind bars.
we know that will stop him from committing more crime. So for him to dismiss our three-strike rule, frankly, I think is disrespectful to the office that he holds. I think it's disrespectful to Ontario families who have been pleading with this government. Please give us some stiffer criminal code laws so that we're able to keep our community safe. And I am running late. I'm sorry, Jagdish. I do got to run, but happy to come on to the program again and clarify further. All right. Thank you. Okay. Thank you, guys. Take care. ਜਿਹੜੇ ਪ੍ਰੋਗਰਾਮ ਖਬਰਸਾਰ ਦੇ ਨਾਲ ਸਵੇਰ 9 ਤੋਂ ਲੈ ਕੇ 10 ਵਜੇ ਤੱਕ 10 ਮਿੰਟ ਦਾ ਟਾਈਮ ਗ੍ਰੈਗ ਮੈਕਗ੍ਰੈਗਰ ਤੋਂ ਲਿਆ ਸੀਗਾ। ਸੋ ਇਹਨਾਂ ਵੱਲੋਂ ਜਿਹੜੀਆਂ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਔਰ ਨਾਲ ਦੀ ਨਾਲ ਸੋਲਿਸਿਟਰ ਜਨਰਲ ਵੱਲੋਂ ਕੁਝ ਇੱਕ ਵਾਰ ਫੇਰ ਫੈਡਰਲ ਸਰਕਾਰ ਨੂੰ ਜਿਹੜਾ ਨੋਟਿਸ ਦਿੱਤਾ ਗਿਆ ਕਹਿ ਲਵੋ ਜਾਂ ਇਹਨਾਂ ਵੱਲੋਂ ਮੰਗ ਕੀਤੀ ਗਈ ਕਹਿ ਲਓ ਕਿ ਇੱਕ ਤਾਂ ਮਿਨੀਮਮ ਮੈਂਡੇਟਰੀ ਸੈਂਟੈਂਸ ਆ ਜਿਹੜੀ ਉਸ ਨੂੰ ਵਾਪਸ ਲੈ ਕੇ ਆਵੋ ਜਿਹੜੀ ਹਰਪ੍ਰੀਤ ਸਰਕਾਰ ਵੱਲੋਂ ਕੀਤੀ ਗਈ ਸੀਗੀ। ਦੂਸਰੀ ਜਿਹੜੀ ਕਿ ਰਿਪੀਟ ਅਫੈਂਡਰਸ ਜਿਨ੍ਹਾਂ ਨੂੰ ਮਰਡਰ ਜਾਂ ਫਿਰ ਹੋਰ ਟੈਰਰਿਜ਼ਮ ਤੇ ਹਿਊਮਨ ਟ੍ਰੈਫਿਕਿੰਗ ਤੇ ਨਾਲ ਦੀ ਨਾਲ ਘਰਾਂ ਦੇ ਵਿੱਚ ਜਿਹੜੇ ਆ ਕੇ ਕਾਰਜੈਕਿੰਗ ਕਰਦੇ ਆ ਹੋਮ ਇਨਵੇਜਨ ਕਰਦੇ ਆ ਉਹਨਾਂ ਦੇ ਲਈ ਜਿਹੜੀ ਹੈ ਬੇਲ ਐਬਿਲਿਟੀ ਹੈ ਜਿਹੜੀ ਉਹ ਰਿਮੂਵ ਕਰ ਦਿੱਤੀ ਜਾਵੇ। ਅੱਛਾ ਹੁਣ ਇਹਦੇ 'ਚ ਕੀ ਸੀਗਾ ਅੱਗੇ ਵੀ ਮੈਂ ਇੱਕ ਵਾਰ ਪੂਰਾ ਇਸ ਨੂੰ ਡਿਟੇਲ ਦੇ ਵਿੱਚ ਐਕਸਪਲੇਨ ਕੀਤਾ ਕਿ ਜਦੋਂ ਬਿੱਲ C-48 ਲੈ ਕੇ ਆਂਦਾ ਇਹਨਾਂ ਨੇ ਉਹਦੇ 'ਚ ਇਹਨਾਂ ਨੇ ਰਿਵਰਸ ਓਨਸ ਕਰ ਦਿੱਤਾ ਸੀਗਾ। ਇੱਥੇ ਕਰਾਊਨ ਪ੍ਰੋਸੀਕਿਊਟਰ ਦਾ ਮਾਮਲਾ ਨਹੀਂ, ਇਹ ਕ੍ਰਿਮੀਨਲ ਦੇ ਵਕੀਲ ਨੇ ਸਾਬਤ ਕਰਨਾ ਹੁੰਦਾ ਹੈ ਕਿ ਵੀ ਜੇਕਰ ਮੇਰੇ ਤੁਸੀਂ ਕਲਾਇੰਟ ਨੂੰ ਬੇਲ ਦਿੰਦੇ ਹੋ ਤਾਂ ਇਹ ਕੋਈ ਵੀ ਦੁਬਾਰਾ ਅਫੈਂਸ ਨਹੀਂ ਕਰੇਗਾ। ਜੇ ਉਹ ਜੱਜ ਨੂੰ ਇਸ ਚੀਜ਼ ਦੀ ਅਸ਼ੋਰਟੀ ਦਿੰਦਾ ਹੈ ਹਰੇਕ ਵਾਰ ਜਿੰਨੀ ਵਾਰੀ ਵੀ ਆਉਂਦਾ ਇਹ ਹਰੇਕ ਵਾਰ ਇਹ ਅਸ਼ੋਰਟੀ ਦੇ ਦਿੰਦਾ ਕਿ ਮੇਰੇ ਕੋਲੇ ਕੋਈ ਵੀ ਰੀਜ਼ਨੇਬਲ ਡਾਊਟ ਨਹੀਂ ਹੈ ਇਹ ਦੁਬਾਰਾ ਜਾ ਕੇ ਫਿਰ ਇਹੋ ਜਿਹੀ ਗੱਲ ਕਰੇਗਾ ਤਾਂ ਜੱਜ ਨੂੰ ਬੇਲ ਦੇਣੀ ਪੈਂਦੀ ਹੈ। ਇੱਥੇ ਉਹ ਨੱਕਾ ਲਾਉਣਾ ਚਾਹੁੰਦੇ ਆ ਕਿ ਇਸ ਚੀਜ਼ ਦੇ ਉੱਤੇ ਜਿਹੜਾ ਨੱਕਾ ਲੱਗਣਾ ਚਾਹੀਦਾ। ਇਹ ਚੀਜ਼ ਹੈ ਜਿਹੜੀ ਰਿਵਰਸ ਓਨਸ ਕੀਤਾ ਹੋਇਆ ਇਹ ਜਿਹੜਾ ਕਰਾਊਨ ਹੈ ਉਹ ਇਹ ਕਹੇ ਕਿ ਯੈਸ ਇਸ ਨੂੰ ਪਹਿਲੀ ਵਾਰੀ ਛੱਡਿਆ ਇਹਨੇ ਫੇਰ ਕ੍ਰਾਈਮ ਕੀਤਾ, ਦੂਜੀ ਵਾਰੀ ਛੱਡਿਆ ਇਹਨੇ ਫੇਰ ਕ੍ਰਾਈਮ ਕੀਤਾ, ਹੁਣ ਤੀਜੀ ਵਾਰੀ ਇਹਨੂੰ ਨਹੀਂ ਛੱਡਣਾ ਚਾਹੀਦਾ। ਉਹਦਾ ਇਹਨਾਂ ਨੇ ਇਹ ਰਾਈਟ ਉਸ ਤੋਂ ਵਾਪਸ ਲੈ ਕੇ ਇਹ ਕ੍ਰਿਮੀਨਲ ਦੇ ਲੋਅਰ ਕੋਲੇ ਪਾਵਰ ਦਿੱਤੀ ਹੈ ਕਿ ਤੁਸੀਂ ਇਹ ਸਾਬਤ ਕਰਨਾ ਕਿ ਮੇਰਾ ਜਿਹੜਾ ਕਲਾਇੰਟ ਹੈ ਉਹ ਮੁੜ ਕੇ ਅਜਿਹਾ ਕੰਮ ਨਹੀਂ ਕਰੇਗਾ। ਸੋ ਇਹ ਕੁਝ ਗੱਲਾਂ ਨੇ ਜਿਹੜੀਆਂ ਚੱਲ ਰਹੀਆਂ ਨੇ। ਬਾਕੀ ਜਿਹੜੀਆਂ ਨੀਤਾ ਆਨੰਦ ਵੱਲੋਂ ਜਿਹੜੇ ਟਰਾਂਸਪੋਰਟ ਮਿਨਿਸਟਰ ਨੇ ਕੈਨੇਡਾ ਵੱਲੋਂ ਉਹਨਾਂ ਵੱਲੋਂ ਕਾਰ ਚੋਰੀ ਰੋਕਣ ਦੇ ਲਈ ਉੱਥੇ ਤੱਕ ਮੇਰੇ ਤੋਂ ਨਹੀਂ ਪਹੁੰਚ ਹੋਇਆਗਾ। ਉਹਦੇ ਲਈ ਉਹਨਾਂ ਨੇ ਕਿਹਾ ਕਿ ਜਿਹੜੇ ਰੀਵਿਨਿੰਗ ਕਰਦੇ ਨੇ ਜਿਹੜਾ ਕਾਰ ਚੋਰੀ ਕਰ ਲਈ ਤੇ ਫਿਰ ਉਹਨਾਂ ਦਾ ਵਿਨ ਨੰਬਰ ਚੇਂਜ ਕਰ ਲਿਆ ਤੇ ਉਹਨਾਂ ਨਾਲ ਅੰਟਾਰੀਓ ਸਰਕਾਰ ਉਹਨਾਂ ਦੇ ਲਈ ਕੀ ਕਰੇਗੀ ਤੇ ਕੀ ਰਲ ਕੇ ਉਹਨਾਂ ਦੇ ਨਾਲ ਕੰਮ ਕਰਨ ਦੀ ਗੱਲ ਕੀਤੀ ਹੈ। ਪਰ ਅਸਲ ਜਿਹੜੀ ਜੜ ਹੈ ਜਿੱਥੇ ਕਾਰ ਚੋਰੀ ਹੋ ਕੇ ਜਿੱਥੋਂ ਪੋਰਟ ਤੋਂ ਜਾਂਦੀਆਂ ਨੇ ਉਸ ਵੱਲ ਨੂੰ ਕੋਈ ਵੀ ਹੱਥ ਜਿਹੜਾ ਨਹੀਂ ਪਾ ਰਿਹਾ ਹੈਗਾ। ਜਿਹੜੇ ਪ੍ਰੋਗਰਾਮ ਖਬਰਸਾਰ ਦੇ ਨਾਲ ਸਵੇਰ 9 ਤੋਂ ਲੈ ਕੇ 10 ਵਜੇ ਤੱਕ ਇੱਕ ਕਮਰਸ਼ੀਅਲ ਬ੍ਰੇਕ ਲੈਂਦੇ ਹਾਂ ਤੇ ਉਸ ਤੋਂ ਬਾਅਦ ਵਾਪਸ ਪਰਤਦੇ ਹਾਂ ਔਰ ਬਾਕੀ ਗੱਲਾਂ ਬਾਤਾਂ ਫਿਰ ਕਰਦੇ ਹਾਂ। ਤੁਸੀਂ ਕੋਈ ਗੱਲਬਾਤ ਕਰਨੀ ਚਾਹੁੰਦੇ ਹੋ 905-601-1350 905-601-1350 ਸਟੂਡੀਓ ਦਾ ਨੰਬਰ ਹੈ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ। ਗੁਰੂ ਨਾਨਕ ਦੇਵ ਜੀ ਦੇ ਇਸ ਸਿਧਾਂਤ ਤੋਂ ਸੇਧ ਲੈ ਕੇ 1350 AM ਰੇਡੀਓ ਹਮਸਫਰ ਦੇ ਸਾਰੇ ਪ੍ਰੋਡਿਊਸਰਸ ਹੋਸਟ ਸਿਟੀ ਆਫ ਬ੍ਰੈਂਪਟਨ ਅਤੇ ਵਿਲੀਅਮ ਔਸਲਰ ਹੈਲਥ ਫਾਊਂਡੇਸ਼ਨ ਰਲ ਕੇ 6 ਨਵੰਬਰ ਨੂੰ ਸਵੇਰੇ 4 ਵਜੇ ਤੋਂ ਰਾਤ 9 ਵਜੇ ਤੱਕ ਸਰਬੱਤ ਦਾ ਭਲਾ ਗੁਰਪੁਰਬ ਰੇਡੀਓਥਨ ਕਰਵਾਉਣ ਜਾ ਰਹੇ ਹਨ। ਕਿਰਪਾ ਕਰਕੇ ਤੁਸੀਂ ਵੀ ਇਸ ਨੇਕ ਕਾਰਜ ਵਿੱਚ ਹਿੱਸਾ ਪਾਓ। ਇਸ ਬਾਰੇ ਵਧੇਰੀ ਜਾਣਕਾਰੀ ਤੁਸੀਂ sevaforosler.ca ਤੋਂ ਵੀ ਲੈ ਸਕਦੇ ਹੋ। ਸਮੋਸਾ ਸਵੀਟ ਫੈਕਟਰੀ ਤੇ 26 ਅਕਤੂਬਰ ਤੋਂ 1 ਨਵੰਬਰ ਤੱਕ ਆ ਰਿਹਾ ਹੈ ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਇਨਡੋਰ ਦੀਵਾਲੀ ਮਠਿਆਈ ਮੇਲਾ ਐਲੀਟ ਬੈਂਕੁਏਟ ਹਾਲ ਵਿੱਚ। ਬ੍ਰੈਮਲੀ ਲੋਕੇਸ਼ਨ ਤੇ ਵੀ ਇਨਸਾਈਡ ਚਲੋ ਫਰੈਸ਼ ਕੋ ਲੱਗੂਗਾ ਮਿੰਨੀ ਮਠਿਆਈ ਮੇਲਾ। ਸਾਰਾ ਡਿਸਪਲੇ ਹਮੇਸ਼ਾ ਦੀ ਤਰ੍ਹਾਂ ਪਰ ਮਠਿਆਈਆਂ ਦੀ ਸ਼ੁੱਧਤਾ ਤੇ ਵੈਰਾਈਟੀ ਬਿਲਕੁਲ ਨਵੀਂ ਤੇ ਤਾਜ਼ਾ। ਦੀਵਾਲੀ ਮਠਿਆਈ ਮੇਲਾ ਤੇ ਲੱਕੀ ਡਰਾਅ ਵਿੱਚ ਤੁਸੀਂ ਜਿੱਤ ਸਕਦੇ ਹੋ 2 Samsung S23 smartphones, 3 smart tablets, 5 microwaves, 5 air fryers and many more. Visit 1850 Albion Road, Etobicoke or call at 416-213-1165. Samosa Sweet Factory wishing you all a very happy Diwali.
Law Office of Aman Sharma. Real estate, commercial lease, business purchase and sale, notarization and affidavits, will and power of attorney. ਇਹਨਾਂ ਸੇਵਾਵਾਂ ਲਈ ਸੰਪਰਕ ਕਰੋ ਅਮਨ ਸ਼ਰਮਾ 905 913 2355 905 913 2355 25 Cherry Crest Drive, unit number 6, Brampton. Aman Sharma 905 913 2355। ਪ੍ਰੋਗਰਾਮ ਦੇ ਸਪਾਂਸਰ ਨੇ ਜੀ ਬੈਸਟ ਬਾਰਗੇਨ ਕਾਰਪੇਟ ਐਂਡ ਫਲੋਰਿੰਗ ਤੋਂ ਗੁਰਪ੍ਰੀਤ ਸਿੰਘ ਜੀ 905 696 7877 ਪਹੁੰਚੋ 1332 ਖਾਲਸਾ ਡਰਾਈਵ ਯੂਨਿਟ ਨੰਬਰ 21 ICC ਇਮੀਗ੍ਰੇਸ਼ਨ 905 461 2424 905 461 2424 ਬੈਸਟ ਆਯੁਰਵੇਦਾ ਤੋਂ ਡਾਕਟਰ ਹਰੀਸ਼ ਵਰਮਾ ਜੀ 416 804 1500 ਘਰ ਖਰੀਦਣਾ ਵੇਚਣਾ ਜਾਂ ਲਿਸਟ ਕਰਾਉਣਾ ਚਾਹੁੰਦੇ ਹੋ ਜੈਗ ਔਜਲਾ 416 371 7777 ਅਸੀਂ ਐਮਰਜੈਂਸੀ ਦੇ ਵਿੱਚ ਛੇਤੀ ਅਤੇ ਵਧੀਆ ਰਿਪੇਅਰਸ ਵਿੱਚ ਮੁਹਾਰਤ ਰੱਖਦੇ ਹਾਂ। ਸਾਡੀ ਤਜਰਬੇਕਾਰ ਟੀਮ ਤੁਹਾਡੇ ਟਰੱਕ ਅਤੇ ਟ੍ਰੇਲਰ ਦੀ ਟਾਇਰ ਰਿਪਲੇਸਮੈਂਟ, ਅਲਾਈਨਮੈਂਟ, ਟਰੱਕ ਵਾਸ਼, ਲੂਬ, ਐਨੂਅਲ ਸੇਫਟੀ ਕਰਕੇ ਉਹਨੂੰ ਛੇਤੀ ਹੀ ਕੰਮ ਕਰਨ ਯੋਗ ਬਣਾ ਸਕਦੀ ਹੈ। ਸਾਡੇ ਕੋਲ ਨਿਊ ਟਾਇਰਸ ਦੀ ਰੀਟੇਲ ਅਤੇ ਹੋਲਸੇਲ ਵਾਸਤੇ ਵੱਡੀ ਸਿਲੈਕਸ਼ਨ ਹੈ। ਟੋਰਾਂਟੋ ਟਰੱਕ ਟਾਇਰ ਸੈਂਟਰ, ਜਾਣੀ ਵਧੀਆ ਕੰਮ ਤੇ ਵਧੀਆ ਕਸਟਮਰ ਸਰਵਿਸ। ਟੋਰਾਂਟੋ ਟਰੱਕ ਟਾਇਰ ਸੈਂਟਰ, ਕੀਪ ਮੂਵਿੰਗ ਨੋ ਮੈਟਰ ਵਾਟ। 416 679 1765। ਕਮਰਸ਼ੀਅਲ ਟਰੱਕ ਟ੍ਰੇਨਿੰਗ ਅਕੈਡਮੀ। ਟਰੱਕ ਦਾ ਲਾਇਸੈਂਸ ਲੈਣਾ ਆਟੋਮੈਟਿਕ ਜਾਂ ਮੈਨੂਅਲ ਤਾਂ ਪਹੁੰਚੋ 1190 ਮਾਇਰ ਸਾਈਡ ਡਰਾਈਵ ਮਿਸੀਸਾਗਾ, ਜਿੱਥੇ ਤੁਹਾਨੂੰ 1-to-1 ਟ੍ਰੇਨਿੰਗ ਦਿੱਤੀ ਜਾਂਦੀ ਹੈ। ਤਜਰਬੇਕਾਰ ਇੰਸਟ੍ਰਕਟਰ, fully paved yard, brand new equipment, MTO approved private career college। 905 450 0032 905 450 0032। 에ਅਰ ਬ੍ਰੇਕ ਦੀਆਂ ਕਲਾਸਾਂ ਹਰੇਕ ਸ਼ਨੀਚਰਵਾਰ ਅਤੇ ਐਤਵਾਰ। ਇਹ ਜੌਬ ਲੈਣ ਵਿੱਚ ਵੀ ਤੁਹਾਡੀ ਮਦਦ ਕਰਨਗੇ। 905 450 0032। My mission is to advance the UN's climate goals. To create global links through game design. To use technology as a universal language. Algoma University's special mission comes to life in Brampton. What's your mission? Find it at algomau.ca. ਆ ਬਈ ਚੀਨੀਆਂ ਦੇ ਸਰੀਰ ਦੇਖ ਲੈ ਕਿੱਦਾਂ ਨਵੇਂ ਨਰੋਏ ਆ। ਇਹ ਚਿਹਰਿਆਂ ਤੇ ਪੂਰੀ ਰੌਣਕ ਆ। ਇਹ ਕੀ ਖਾਂਦੇ ਆ ਭਲਾ? ਇੱਕ ਤਾਂ ਬਾਈ ਇਹਨਾਂ ਦੀ ਖੁਰਾਕ ਵਧੀਆ ਤੇ ਦੂਜਾ ਇਹਨਾਂ ਦੀਆਂ ਹਰਬਲ ਦਵਾਈਆਂ ਹਜ਼ਾਰਾਂ ਸਾਲਾਂ ਤੋਂ ਪਰਖੀਆਂ ਹੋਈਆਂ ਨੇ। ਆ ਆਪਣਾ ਸ਼ੇਰਾ ਦੇਖ ਲੈ, ਸਿਰ ਤੇ ਬਿਮਾਰੀਆਂ ਦੀ ਪੰਡ ਚੁੱਕੀ ਫਿਰਦਾ ਸੀ ਤੇ ਜਦੋਂ ਦਾ ਉਹ ਚੀਨੇ ਵੈਦ ਐਲਨ ਕੋਲੇ ਗਿਆ ਹੁਣ ਫਿਰਦਾ ਨਾ ਘੋੜੇ ਵਾਂਗ ਭੱਜਿਆ। ਉਹ ਤਾਂ ਕਈ ਬਿਮਾਰੀਆਂ ਗਣਾਉਂਦਾ ਸੀ, ਜਿਵੇਂ ਨੀਂਦ ਨਹੀਂ ਆਉਂਦੀ, ਦਿਮਾਗ ਸੁੰਨ ਰਹਿੰਦਾ, ਸਾਹ ਫੁੱਲਦਾ, ਸਰੀਰ 'ਚ ਥਕਾਵਟ ਰਹਿੰਦੀ ਆ, ਅਲਰਜੀ, ਸਮੈਲ ਤੇ ਸਵਾਦ ਨਹੀਂ ਆਉਂਦਾ। ਉਹਦਾ ਤਾਂ ਪੂਰਾ ਇਮਿਊਨ ਸਿਸਟਮ ਹੀ ਵਿਗੜਿਆ ਪਿਆ ਸੀ। TCM ਪਲੱਸ ਵਾਲਿਆਂ ਨਾਲ ਅਪਾਇੰਟਮੈਂਟ ਬਣਾਓ 905 415 6999। ਕੋਵਿਡ ਦੇ ਲੱਛਣ ਆ ਤਾਂ ਵੀ ਚੀਨੀ ਹਰਬਲ ਦਵਾਈਆਂ ਕਰਨਗੀਆਂ ਇਲਾਜ। 905 415 6999। ਸੋ ਸਟੂਡੀਓ ਪ੍ਰੋਗਰਾਮ ਖਬਰਸਾਰ ਦੇ ਨਾਲ ਸਵੇਰ 9 ਤੋਂ ਲੈ ਕੇ 10 ਵਜੇ ਤੱਕ ਅਸੀਂ ਪ੍ਰੋਗਰਾਮ ਪੇਸ਼ ਕਰਦੇ ਹਾਂ। ਕੱਲ ਸਸਕੈਚਮਨ ਦੇ ਵਿੱਚ ਇਲੈਕਸ਼ਨ ਹੈ ਜਿਹੜੀ ਉਹ ਹੋਈ ਹੈ। ਸਸਕੈਚਮਨ ਦੇ ਵਿੱਚ ਸਸਕੈਚਮਨ ਪਾਰਟੀ ਸਕਾਟ ਮੋ ਵੱਲੋਂ ਆਪਣੀ 5ਵੀਂ ਵਾਰ ਸਰਕਾਰ ਆ ਜਿਹੜੀ ਉਹ ਬਣਾਈ ਜਾ ਰਹੀ ਹੈ ਔਰ ਸਸਕੈਚਮਨ ਦੀ ਇਸ ਇਲੈਕਸ਼ਨ ਦੇ ਵਿੱਚ ਆਪਣੇ 2 ਪੰਜਾਬੀ ਮੂਲ ਦੇ ਵਿਅਕਤੀ ਨੇ ਜਿਹੜੇ ਉਹ ਵੀ ਚੁਣੇ ਗਏ ਨੇ, ਇੱਕ NDP ਵੱਲੋਂ ਤੇ ਇੱਕ ਆਪਣੇ ਸਸਕੈਚਮਨ ਪਾਰਟੀ ਵੱਲੋਂ, ਔਰ ਨਾਲ ਦੀ ਨਾਲ ਇੱਕ ਪਾਕਿਸਤਾਨੀ ਮੂਲ ਦੇ ਲਿਆਕਤ ਅਲੀ ਸਾਹਿਬ ਵੀ ਚੁਣੇ ਗਏ ਨੇ। ਭਜਨ ਬਰਾੜ ਤੇ ਖੁਸ਼ਤੇ ਲਾਲੀ, ਇਹ 2 ਵਿਅਕਤੀ ਨੇ ਜਿਹੜੇ ਆਪਣੇ ਪੰਜਾਬੀ ਮੂਲ ਦੇ ਉੱਥੋਂ ਚੁਣੇ ਗਏ ਨੇ। ਸੋ ਬ੍ਰਿਟਿਸ਼ ਕੋਲੰਬੀਆ ਦੇ ਵਿੱਚ NDP ਸਰਕਾਰ ਬਣਾਉਣ ਜਾ ਰਹੀ ਹੈ। ਰੀਕਾਊਂਟਿੰਗ ਸਿਰਫ ਇੱਕ ਸੀਟ ਤੇ ਉੱਤੇ ਅੜੀ ਹੋਈ ਹੈ, ਬਾਕੀ ਸਭ ਦੀ ਲਗਭਗ ਕੰਪਲੀਟ ਹੋ ਗਈ ਹੈ। ਸੋ ਬੜੇ ਇੱਕ ਸੀਟ ਦੇ ਮਾਰਜਨ ਦੇ ਨਾਲ ਜਿਹੜੀ ਹੈ ਬ੍ਰਿਟਿਸ਼ ਕੋਲੰਬੀਆ ਦੇ ਵਿੱਚ NDP ਦੀ ਮੈਜੋਰਟੀ ਸਰਕਾਰ ਆ ਉਹ ਬਣੀ ਹੈ। ਕੈਨੇਡਾ ਦੇ ਵਿੱਚ ਇਸ ਸਮੇਂ ਇਲੈਕਸ਼ਨ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਵਾ। ਸੋ ਇਸ ਦੇ ਨਾਲ ਨਾਲ ਇੱਕ ਤਾਂ ਹੋਰ ਸੂਬੇ ਨੇ ਜਿਨ੍ਹਾਂ 'ਚ ਇਲੈਕਸ਼ਨ ਹੈ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗੀ। ਜੇਕਰ ਅਸੀਂ ਫੈਡਰਲ ਸਰਕਾਰ ਦੀ ਗੱਲਬਾਤ ਕਰਦੇ ਹਾਂ, ਫੈਡਰਲ ਸਰਕਾਰ ਦੇ ਵਿੱਚ ਇਸ ਸਮੇਂ ਜੋ ਮੈਂਬਰ ਪਾਰਲੀਮੈਂਟਸ ਵੱਲੋਂ ਜਸਟਿਨ ਟਰੂਡੋ ਨੂੰ ਅਲਟੀਮੇਟਮ ਦਿੱਤਾ ਗਿਆ ਸੀ ਕਿ ਲੀਡਰਸ਼ਿਪ ਛੱਡ ਦਿਓ, ਕਿਸੇ ਹੋਰ ਨੂੰ ਇੱਥੇ ਆਉਣ ਦੇ ਲਈ ਆਪਣਾ ਰਾਹ ਬਣਾਵੋ ਤਾਂ ਜੋ ਕਿ ਕੋਈ ਹੋਰ ਹੈ ਉਹ ਆ ਕੇ ਲੀਡ ਕਰੇ ਸਾਨੂੰ ਤੇ ਸਾਡੀ ਪਾਰਟੀ ਹੈ ਜਿਹੜੀ ਉਹ ਜਿੱਤ ਵੱਲ ਜਾਵੇ। ਪਰ ਜਸਟਿਨ ਟਰੂਡੋ ਨੇ ਬਿਲਕੁਲ ਕਹਿ ਦਿੱਤਾ ਸੀ ਕਿ ਅਸੀਂ ਯੂਨਾਈਟਿਡ ਅਸੀਂ ਇਕੱਠੇ ਹਾਂ, ਲੇਕਿਨ ਹੁਣ ਕੁਝ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹ ਇੱਕ ਸੀਕ੍ਰੇਟ ਬੈਲਟ ਵੋਟ ਦੀ ਮੰਗ ਕਰ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀ ਜਿਹੜਾ ਵਿਰੋਧ ਹੈ, ਸਾਡਾ ਜਿਹੜਾ ਰਿਵੋਲਟ ਹੈ ਹਜੇ ਉਹ ਚੱਲੀ ਜਾ ਰਿਹਾ ਤੇ ਅਸੀਂ ਇੱਕ ਸੀਕ੍ਰੇਟ ਬੈਲਟ ਵੋਟ ਦੀ ਮੰਗ ਕਰਦੇ ਹਾਂ। ਸੋ ਇਸ ਦੇ ਉੱਤੇ ਕੀ ਸੀਕ੍ਰੇਟ ਬੈਲਟ ਵੋਟ ਅਲਾਓ ਕੀਤੀ ਜਾਵੇਗੀ ਜਾਂ ਨਹੀਂ,
पर लिबरल्स के पास ऐसा कोई नहीं है कि कोई कानून नहीं है इस पार्टी के पास कि ये अपने लीडर नूं इस तरह पुश करके अपनी सीट तो ला सकन, चाहे सारे के सारे MP भी क्यों ना इससे एंटी हो जान। और जद तक लिबरल पार्टी माइनॉरिटी गवर्नमेंट के विच है उदों तक जस्टिन ट्रूडो नूं भावें किन्ने मैंबर पार्लीमेंट कही जान अपनी सीट तो नहीं, अपनी लीडरशिप की सीट तो जिहड़े ओह नहीं लांभे कर सकते। जुड़े प्रोग्राम खबरसार दे नाल सुबह 9 तो लैके 10 बजे तक असीं प्रोग्राम पेश करते हैं। 1 घंटा साडा तुहाडा साथ हुंदा है और साडे इस प्रोग्राम नूं तुहाडे तक पहुंचाउण लई मदद कीती जांदी है कैलेडन कंट्री क्लब वालों। कैलेडन कंट्री क्लब जो एक वड्डा गोल्फ कोर्स है। 905-838-0200 इन्हां नंबर है। 905-838-0200 ਦੇ ਉੱਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਨਾ। ਕੈਲਡਨ ਕੰਟਰੀ ਕਲੱਬ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ ਅਗਰ ਤੁਸੀਂ ਗੋਲਫ ਖੇਡਣ ਦੇ ਸ਼ੌਕੀਨ ਹੋ। ਔਰ ਜੇਕਰ ਅਸੀਂ ਸਾਊਥ ਵੱਲ ਨਜ਼ਰ ਮਾਰੀਏ ਤਾਂ USA ਦੀ ਇਲੈਕਸ਼ਨ ਇਸ ਸਮੇਂ ਪੂਰੀ ਪੱਕੀ ਹੋਈ ਹੈ। ਇੱਕ ਹਫ਼ਤਾ ਹੀ ਰਹਿ ਗਿਆ ਹੈ। ਸੋ ਇਸ ਹਫ਼ਤੇ ਦੇ ਵਿੱਚ ਬਹੁਤ ਕੁਛ ਆ ਜਿਹੜਾ ਹੋਣ ਦੀ ਸੰਭਾਵਨਾ ਹੈ। ਡੋਨਲਡ ਟਰੰਪ ਦੀ ਨਿਊਯਾਰਕ ਦੀ ਰੈਲੀ ਦੇ ਉੱਤੇ ਲਗਾਤਾਰ ਕ੍ਰਿਟਿਸਿਜ਼ਮ ਹੈ ਚੱਲ ਰਹੀ ਹੈ। ਉਸ ਤੇ ਜਿੰਨੇ ਵੀ ਬੁਲਾਰੇ ਬੋਲੇ ਉਹਨਾਂ ਵਿੱਚੋਂ ਮੈਜੋਰਟੀ ਨੇ ਕੁਛ ਐਸੀਆਂ ਗੱਲਾਂ ਕੀਤੀਆਂ ਜਿਹੜੀਆਂ ਪ੍ਰੈਕਟੀਕਲੀ ਕਰੈਕਟ ਨਹੀਂ ਹੈ ਔਰ ਜਿਹੜੀਆਂ ਕਿ ਪੂਰੀ ਤਰ੍ਹਾਂ ਇੱਕ ਚਿੱਕੜ ਸਿੱਟਣ ਵਾਲੀ ਰਾਜਨੀਤੀ ਜਾਂ ਕਿਸੇ ਆਪਣੇ ਆਪੋਨੈਂਟ ਦਾ ਵਿਰੋਧ ਉਡਾਉਣ ਵਾਲੀ ਜਾਂ ਫਿਰ ਉਹ ਲੋਕ ਜੋ ਆਪਣੇ ਆਪੋਨੈਂਟ ਨੂੰ ਸਪੋਰਟ ਕਰਦੇ ਨੇ ਉਹਨਾਂ ਨੂੰ ਘਟੀਆ ਸਾਬਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਇਸ ਰੈਲੀ ਦੇ ਵਿੱਚ ਕੀਤੀ ਗਈ। ਭਾਵੇਂ ਡੋਨਲਡ ਟਰੰਪ ਤੇ ਉਹਨਾਂ ਦਾ ਕੈਂਪੇਨ ਹੈ ਇਸ ਚੀਜ਼ ਤੋਂ ਹੁਣ ਡਿਸਟੈਂਸ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹ ਸਾਡੇ ਵਿਚਾਰ ਨਹੀਂ ਸੀ, ਇਹ ਜੋ ਕਮੇਡੀਅਨ ਆਇਆ, ਜੋ ਰੈਸਲਰ ਆਇਆ, ਜੋ ਕੋਈ ਹੋਰ ਆਇਆ, ਉਹ ਜੋ ਕਿਸੇ ਬਾਰੇ ਕੁਛ ਵੀ ਬੋਲ ਗਿਆ ਉਹਦੇ ਤੇ ਸਾਡੇ ਵਿਚਾਰ ਨਹੀਂ, ਉਹਦੇ ਨਾਲ ਅਸੀਂ ਸਹਿਮਤ ਹੋਣਾ ਕੋਈ ਸਾਡਾ ਜ਼ਰੂਰੀ ਨਹੀਂ ਹੈ। ਪਰ ਹਾਲੇ ਤੱਕ ਖੁਦ ਡੋਨਲਡ ਟਰੰਪ ਨੇ ਇਸ ਚੀਜ਼ ਨੂੰ ਕੰਡੈਮ ਨਹੀਂ ਕੀਤਾ ਕਿ ਨਹੀਂ ਇਹਨਾਂ ਨੇ ਕੋਈ ਗਲਤ ਬੋਲਿਆ। ਪਰ ਇਸ ਚੀਜ਼ ਦੇ ਨਾਲ ਇਸ ਸਮੇਂ ਇੱਕ ਵੱਡੀ ਬੈਕਲੈਸ਼ ਹੈ ਜਿਹੜੀ ਉਹ ਡੋਨਲਡ ਟਰੰਪ ਦੇ ਕੈਂਪੇਨ ਨੂੰ ਹੋ ਰਹੀ ਹੈ। ਕਮਲਾ ਹੈਰਿਸ ਵੱਲੋਂ ਅੱਜ ਇੱਕ ਵੱਡੀ ਰੈਲੀ ਹੈ ਜਿਹੜੀ ਆਯੋਜਿਤ ਕੀਤੀ ਜਾ ਰਹੀ ਹੈ ਬਿਲਕੁਲ ਉਸ ਥਾਂ ਦੇ ਉੱਤੇ ਜਿੱਥੇ ਡੋਨਲਡ ਟਰੰਪ ਨੇ ਜਨਵਰੀ 6, 2021 ਨੂੰ ਬੋਲਿਆ ਸੀ ਔਰ ਜਿੱਥੋਂ ਇੱਕ ਵੱਡੀ ਇਹ ਵੇਵ ਸ਼ੁਰੂ ਹੋਈ ਔਰ ਜਿਸ ਨੇ ਵਾਈਟ ਹਾਊਸ ਦੇ ਉੱਤੇ ਅਟੈਕ ਕੀਤਾ। ਅੱਜ ਉੱਥੇ ਇੱਕ ਵੱਡੀ ਰੈਲੀ ਕਮਲਾ ਹੈਰਿਸ ਵੱਲੋਂ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ 20,000 ਪਲੱਸ ਲੋਕਾਂ ਦੇ ਸ਼ਾਮਲ ਹੋਣ ਦਾ ਅੰਦਾਜ਼ਾ ਜਿਹੜਾ ਲਾਇਆ ਜਾ ਰਿਹਾ ਵਾ। ਔਰ ਇਸ ਡੋਨਲਡ ਟਰੰਪ ਦੀ ਲੇਟੈਸਟ ਕ੍ਰਿਟਿਸਿਜ਼ਮ ਨੇ ਥੋੜ੍ਹੀ ਜਿਹੀ बढ़त ਹੋਰ ਦਿੱਤੀ ਹੈ ਕਮਲਾ ਹੈਰਿਸ ਦੇ ਕੈਂਪੇਨ ਨੂੰ ਔਰ ਜਿਹਦੇ 'ਚ ਹਿਸਪੈਨਿਕ ਲਾਤੀਨੋ ਲੋਕ ਨੇ ਜਿਹੜੇ ਤੇ ਨਾਲ ਦੀ ਨਾਲ ਪੋਰਟੋ ਰੀਕਨ ਲੋਕ ਨੇ, ਕਾਲੇ ਲੋਕ ਨੇ ਤੇ ਹੋਰ ਜਿਹੜੇ ਇਮੀਗ੍ਰੈਂਟ ਲੋਕ ਨੇ ਉਹ ਇਸ ਸਮੇਂ ਕਮਲਾ ਹੈਰਿਸ ਵੱਲ ਨੂੰ ਚੁੱਕਦੇ ਜਾ ਰਹੇ ਨੇ। ਸੋ ਲੇਟੈਸਟ ਪੋਲ ਆ ਜਿਹੜੀ ਉਹ ਹੈਰਿਸ ਹੈਗੀ 48.1 ਦੇ ਉੱਤੇ, ਟਰੰਪ ਹੈ 46.4 ਦੇ ਉੱਤੇ। ਸਵਿੰਗ ਸੀਟ ਦੇ ਵਿੱਚ ਵੀ ਥੋੜਾ ਕਮਲਾ ਹੈਰਿਸ ਦਾ ਜਿਹੜਾ ਅਪਰ ਹੈਂਡ ਉਹ ਹੁੰਦਾ ਨਜ਼ਰ ਆ ਰਿਹਾ ਵਾ। ਇੱਕ ਹਫ਼ਤਾ ਹਾਲੇ ਬਾਕੀ ਹੈ। ਇੱਕ ਹਫ਼ਤੇ ਦੇ ਵਿੱਚ ਕੀ ਕਿੱਥੇ ਹੋ ਜਾਣਾ ਆ ਸਮਾਂ ਦੱਸੇਗਾ। ਔਰ ਇਸ ਸਮੇਂ ਬਿਲਕੁਲ ਨੈਕ ਟੂ ਨੈਕ ਜਿਹੜੀ ਅਮਰੀਕਨ ਇਲੈਕਸ਼ਨ ਹੈ ਉਹ ਚੱਲ ਰਹੀ ਹੈ। ਜਿਹੜੇ ਪ੍ਰੋਗਰਾਮ ਖਬਰਸਾਰ ਦੇ ਨਾਲ ਸੁਬਾਹ 9 ਤੋਂ 10 ਤੇ ਇੱਕ ਹੁਣ ਆਪਾਂ ਲੈਂਦੇ ਹਾਂ ਕਮਰਸ਼ੀਅਲ ਬ੍ਰੇਕ ਤੇ ਉਸ ਤੋਂ ਬਾਅਦ ਵਾਪਸ ਆਉਂਦੇ ਹਾਂ। स्वादिष्ट खाना खाने का ताड़ा दिल जदों चावे, स्वादिष्ट खाना खाने का ताड़ा दिल जदों चावे, फिर याद सिर्फ तुहानू हो गिल्स दी आवे, फिर याद सिर्फ तुहानू हो गिल्स दी आवे। गिल स्वीट फैक्ट्री, गिल स्वीट फैक्ट्री, गिल स्वीट फैक्ट्री दी माउथ वाटरिंग डिशेस, यमी समोसा स्वीट्स एंड मोर थोड़ी जुबान दे नाल थोड़ा मन भी मांगे मोर। गिल स्वीट फैक्ट्री, गिल स्वीट फैक्ट्री।
ਵਿਕਲਪਾਂ ਲਈ ਲੈਂਡਸਕੇਪਿੰਗ, ਤੁਸੀਂ ਆਪਣੇ ਬੈਕਯਾਰਡ ਤੁਸੀਂ ਗੋਲਫ ਖੇਡਣ ਦੇ ਸ਼ੌਕੀਨ ਹੋ ਅਤੇ ਸਰਦੀਆਂ ਵਿੱਚ ਗੋਲਫ ਕੋਰਸ ਬੰਦ ਹੋਣ ਕਾਰਨ ਖੇਡ ਨਹੀਂ ਪਾ ਰਹੇ ਤਾਂ ਕੈਲੀਡਨ ਕੰਟਰੀ ਕਲੱਬ ਤੁਹਾਡੇ ਲਈ ਹੈ। 350 ਏਕੜ ਦੇ ਇਸ ਗੋਲਫ ਕੋਰਸ ਦੇ ਵਿੱਚ ਆਲਾ ਦਰਜੇ ਦੇ ਗੋਲਫ ਕਲੱਬ ਵਿੱਚ ਇਨਡੋਰ ਗੋਲਫ ਖੇਡਣ ਦਾ ਪ੍ਰਬੰਧ ਹੈ। ਤੁਸੀਂ ਸਿਮੂਲੇਟਰਸ ਦੇ ਉੱਤੇ ਇਨਡੋਰ ਗੋਲਫ ਖੇਡੋ ਅਤੇ ਪ੍ਰੈਕਟਿਸ ਕਰੋ। ਵਧੀਆ ਰੈਸਟੋਰੈਂਟ ਤੇ 500 ਬੰਦੇ ਦੇ ਲਈ ਬੈਂਕੁਏਟ ਦੀਆਂ ਸੇਵਾਵਾਂ ਉਪਲਬਧ ਹਨ। ਕਾਲ ਕਰੋ 905 838 0200 905 838 0200 golfcaledon.ca 2121 Old Baseline Road, Caledon. Enjoy the beautiful scenic view. ਜਿਹੜੇ ਪ੍ਰੋਗਰਾਮ ਖਬਰਸਾਰ ਦੇ ਨਾਲ ਜੋ ਬਲਾਕ ਕਿਊਬਿਕਾ ਵੱਲੋਂ ਦੋ ਮੰਗਾਂ ਦੀ ਗੱਲ ਕੀਤੀ ਗਈ ਸੀ ਫੈਡਰਲ ਸਰਕਾਰ ਵੱਲੋਂ, ਇੱਕ ਤਾਂ ਸਪਲਾਈ ਮੈਨੇਜਮੈਂਟ ਦੀ ਸੀਗੀ, ਉਹ ਤਾਂ ਲਗਭਗ ਜਿਹੜੀ ਗਵਰਨਮੈਂਟ ਆ ਉਸ ਨੂੰ ਸਪੋਰਟ ਕਰਦੀ ਹੈ, ਪਰ ਦੂਸਰਾ ਜਿਹੜਾ 75 ਸਾਲ ਤੋਂ ਘੱਟ ਉਮਰ ਦੇ ਲੋਕਾਂ ਦੇ ਲਈ ਪੈਨਸ਼ਨ ਦੇ ਵਿੱਚ ਵਾਧੇ ਕਰਨ ਦੀ ਮੰਗ ਸੀਗੀ, ਹੁਣ 75 ਤੋਂ ਉੱਤੇ ਵਾਲਿਆਂ ਦੇ ਲਈ ਤਾਂ ਲਿਬਰਲ ਸਰਕਾਰ ਵੱਲੋਂ ਕੀਤੀ ਹੋਈ ਹੈ, ਲੇਕਿਨ 75 ਸਾਲ ਤੋਂ ਘੱਟ ਉਮਰ ਦੇ ਜਿਹੜੇ ਸੀਨੀਅਰ ਨੇ ਉਹਨਾਂ ਦੇ ਲਈ ਪੈਨਸ਼ਨ ਦੇ ਵਿੱਚ ਵਾਧਾ ਕਰਨ ਦੇ ਲਈ ਜੋ ਬਲਾਕ ਕਿਊਬਿਕਾ ਨੇ ਮੰਗ ਰੱਖੀ ਸੀ, ਇਸ ਦੇ ਉੱਤੇ ਲਿਬਰਲ ਸਰਕਾਰ ਨੇ ਅਜੇ ਟਸ ਤੋਂ ਮਾਤਰਾ ਜਿਹੜੀ ਨਹੀਂ ਹੋਏਗੀ। ਬਲਾਕ ਕਿਊਬਿਕਾ ਨੇ ਅੱਜ ਜਿਹੜੀਆਂ ਅਨਾਊਂਸਮੈਂਟਾਂ ਕੀਤੀਆਂ ਨੇ ਉਹਦੇ 'ਚ ਉਹਨਾਂ ਨੇ ਇੰਡੀਕੇਸ਼ਨ ਦਿੱਤੀ ਹੈ ਕਿ ਉਹ ਆਪਣੀਆਂ ਦੂਸਰੀਆਂ ਫੈਡਰਲ ਪਾਰਟੀਆਂ ਨੇ ਉਹਨਾਂ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਇਸ ਮਿਨੋਰਟੀ ਸਰਕਾਰ ਨੂੰ ਕਿਸ ਤਰ੍ਹਾਂ ਹੁਣ ਸਿੱਟਣਾ ਹੈ, ਕਿ ਉਹ ਸਿੱਟਣਗੇ ਜਾਂ ਨਹੀਂ ਸਮਾਂ ਦੱਸੇਗਾ। ਪਰ ਡੈਡਲਾਈਨ ਪਾਸ ਹੋਣ ਤੋਂ ਬਾਅਦ ਬਲਾਕ ਕਿਊਬਿਕਾ ਨੇ ਇਹ ਗੱਲ ਕਹੀ ਹੈ ਕਿ ਉਹ ਆਪਣੀਆਂ ਵਿਰੋਧੀ ਪਾਰਟੀਆਂ ਨੇ ਜਿਹਦੇ 'ਚ ਕੰਜ਼ਰਵੇਟਿਵ ਹੈ ਤੇ ਜਿਹਦੇ 'ਚ NDP ਹੈ ਉਹਨਾਂ ਨਾਲ ਗੱਲ ਕਰਨੀ ਸ਼ੁਰੂ ਕੀਤੀ ਹੈ ਕਿ ਹੁਣ ਇਸ ਸਰਕਾਰ ਨੂੰ ਚੱਲਦਾ ਕਿਸ ਤਰ੍ਹਾਂ ਕਰਨਾ ਜੇ ਇਸ ਮੰਗ ਨੂੰ ਉਹ ਨਹੀਂ ਮੰਨਦੇਗੇ। ਪ੍ਰੋਗਰਾਮ ਖਬਰਸਾਰ ਸੁਬਾਹ 9 ਤੋਂ ਲੈ ਕੇ 10 ਵਜੇ ਤੱਕ, ਔਰ ਬਾਈ ਜੀ ਨੇ ਕਾਲ ਕੀਤੀ ਸੀ ਲੇਕਿਨ ਡ੍ਰੌਪ ਕਰ ਦਿੱਤੀ ਹੈ, ਕੋਈ ਗੱਲ ਨਹੀਂ। ਅਵਤਾਰ ਮਨਹਾਸ ਜੀ ਨੇ ਮੇਰੇ ਨਾਲ ਇਸ ਵਿੱਚ ਮੁਨਾਸਬ ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ। ਹਾਂਜੀ ਜਗਜੀਤ ਜੀ, ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਹੈਪੀ ਦੀਵਾਲੀ, ਹੈਪੀ ਬੰਦੇ ਛੋੜ ਦਿਵਸ। ਤੇ ਜਿਹੜਾ ਕਿ ਆ ਰਿਹਾ ਵੈਰੀ ਸੂਨ, ਆਪ ਸਾਰੇ ਭੈਣਾਂ ਭਰਾ ਬਿਲਕੁਲ ਇਸ ਮੂਡ ਦੇ ਵਿੱਚ ਹੋਏ ਹੋ। ਅੱਜ ਕੱਲ੍ਹ ਮਠਿਆਈਆਂ ਸੱਜ ਰਹੀਆਂ, ਸਾਰਾ ਕੁਛ ਵਧੀਆ ਹੋ ਰਿਹਾ। ਤੇ ਨਾਲ ਜਗਦੀਸ਼ ਜੀ ਆਪਾਂ ਜਿਹੜੇ ਦੱਸਦੇ ਆ ਰਹੇ ਆਪਣੇ ਟਾਊਨ ਹਾਊਸ ਕੈਂਬਰੇ ਦੇ ਵਿੱਚ ਉਹ ਬਹੁਤ ਥੋੜ੍ਹੇ ਰਹਿ ਗਏ ਆ ਤੇ ਬਹੁਤ ਹੀ ਵਧੀਆ ਡੀਲ ਹੈਗਾ ਆ। ਉਹ ਟਾਊਨ ਹਾਊਸ ਜਿਹੜੇ 2 story ਵਿਦ ਫਿਨਿਸ਼ ਬੇਸਮੈਂਟ, 3.5 ਵਾਸ਼ਰੂਮ, 9 ਫੁੱਟ ਸੀਲਿੰਗ, 7 ਸਟੀਲੈਸ ਅਪਲਾਇੰਸਿਸ, ਸਿਰਫ 6,75,000 ਦੇ ਵਿੱਚ ਜਿਹੜੇ ਇਹ ਟਾਊਨ ਹਾਊਸਿਸ ਹੈਗੇ, ਜਿਨ੍ਹਾਂ ਦੇ ਵਿੱਚ ਕਿ ਟਨ ਆਫ ਥਿੰਗ ਜਿਹੜੀਆਂ ਨਾਲ ਬਿਲਡਰ ਦੇ ਰਿਹਾ ਆ। ਤੇ 2 ਯੂਨਿਟ ਆ ਤੇ ਅਰਾਊਂਡ 1650 ਸਕੁਅਰ ਫੀਟ ਦੇ ਹੈਗੇ ਆ। ਬਹੁਤ ਹੀ ਵਧੀਆ ਡੀਲ ਹੈਗਾ ਆ, ਐਨ ਕੈਂਬਰਿਜ ਡਾਊਨਟਾਊਨ ਦੇ ਵਿੱਚ ਆ। ਤੇ ਨਾਲ ਇਹਨਾਂ ਟਾਊਨ ਹਾਊਸਿਸ ਦੇ ਵਿੱਚ ਜਿਹੜਾ ਡਿਪੋਜ਼ਿਟ ਸਟਰਕਚਰ ਆ ਉਹ ਬਹੁਤ ਹੀ ਵੰਡਰਫੁਲ ਹੈਗਾ। ਤੁਸੀਂ ਸਿਰਫ $15,000 ਦੇ ਕੇ ਸ਼ੁਰੂ ਕਰਨਾ ਹੈ ਤੇ ਬਾਕੀ $2,500 ਪਰ ਮੰਥ ਜਦੋਂ ਤੱਕ ਉਹਦੀ ਕਲੋਜ਼ਿੰਗ ਹੋਣੀ ਆ ਨੈਕਸਟ ਈਅਰ ਸੈਪਟੈਂਬਰ ਤੱਕ, ਉਦੋਂ ਤੱਕ ਉਹ ਦੇਣਾ। ਤੇ ਜੇ ਕਿਸੇ ਨੂੰ ਇਨਫੋਰਮੇਸ਼ਨ ਚਾਹੀਦੀ ਤਾਂ ਪਲੀਜ਼ ਕਾਲ ਮੀ। ਨਾਲ ਸਾਡੇ ਕੋਲ ਜਿਹੜੇ ਇਨਵੈਂਟੋਰੀ ਹੋਮਸ ਹੈਗੇ ਨਿਊ ਕੈਸਲ ਦੇ ਵਿੱਚ ਹਾਲੇ ਉਹ 10 ਘਰ ਰਹਿੰਦੇ ਹੈਗੇ ਆ। ਉਹ $9.5 ਲੱਖ ਨੂੰ ਤੁਹਾਨੂੰ ਉੱਥੇ 2500 ਸਕੁਅਰ ਫੀਟ ਦਾ ਡਬਲ ਗਰਾਜ ਦੇ ਨਾਲ ਘਰ ਮਿਲ ਸਕਦਾ ਹੈ। ਨਾਲ ਔਸ਼ਵਾ ਦੇ ਵਿੱਚ ਅਸੀਂ 48 ਘਰ ਰਿਲੀਜ਼ ਕੀਤੇ ਸੀ, ਜਿਨ੍ਹਾਂ ਦੇ ਵਿੱਚੋਂ 20 ਵਿਕ ਚੁੱਕੇ ਆ, 20 ਰਹਿੰਦੇ ਹੈਗੇ ਆ ਬਿਲਕੁਲ 407 ਦੇ ਕੋਲ। ਤੇ ਔਸ਼ਵਾ ਦੇ ਵਿੱਚ ਉਹ 1.4 ਤੋਂ ਸ਼ੁਰੂ ਹੁੰਦੇ ਆ 40 ਫੁੱਟ ਤੇ 50 ਫੁੱਟ ਦੀਆਂ ਲੋਟਾਂ ਤੇ 4000 ਸਕੁਅਰ ਫੁੱਟ ਤੱਕ ਉਹ ਘਰ ਹੈਗੇ ਆ। ਜੇ ਕਿਸੇ ਵੀ ਭੈਣ ਭਰਾ ਨੂੰ ਇਹਨਾਂ ਤੇ ਕਿਤੇ ਵੀ ਯੂਨਿਟ ਚਾਹੀਦਾ ਹੋਵੇ ਤਾਂ ਪਲੀਜ਼ ਜਿਹੜੀ ਜੀ ਤੁਸੀਂ ਰੀਅਲ ਸਟੇਟ ਦੇ ਵਿੱਚ ਆਪ ਹੈਗੇ ਆ, ਥੋੜ੍ਹਾ ਜਿਹਾ ਬੈਟਰ ਹੋਰ ਐਕਸਪਲੇਨ ਕਰ ਦਿਓ ਤੇ ਜ਼ਰੂਰ ਉਹ ਮੈਨੂੰ ਕਾਲ ਕਰਨ। 416 744 9393 ਇਹਨਾਂ ਦਾ ਨੰਬਰ ਹੈ। 416 744 9393 ਦੇ ਉੱਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਲੈਣਾ। 427 ਰਿਐਲਟੀ ਇੰਕ ਬ੍ਰੋਕਰੇਜ 4167449393 ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਲੈਣਾ। ਥੈਂਕ ਯੂ ਅਵਤਾਰ ਜੀ, ਤੇ ਮੈਂ ਜ਼ਰੂਰ ਇਸ ਡਿਟੇਲ ਆਪਣੇ ਸਰੋਤਿਆਂ ਦੇ ਨਾਲ ਸਾਂਝਾ ਕਰਾਂਗਾ। ਥੈਂਕ ਯੂ ਜੀ, ਧੰਨਵਾਦ ਜੀ। 416 744 9393 ਤੁਸੀਂ ਇਹਨਾਂ ਨਾਲ ਸੰਪਰਕ ਕਰਨਾ। ਫੈਡਰਲ ਗਵਰਨਮੈਂਟ ਵੱਲੋਂ ਇੱਕ ਹਾਈ ਸਪੀਡ ਰੇਲ ਕਿਊਬੈਕ ਸਿਟੀ ਟੂ ਟੋਰਾਂਟੋ ਜਿਹਦੀ ਸਪੀਡ ਕੋਈ 300 ਕਿਲੋਮੀਟਰ ਹੈ, ਉਹ ਬਣਾਉਣ ਦਾ ਬੜੀ ਜਲਦੀ ਐਲਾਨ ਹੈ ਜਿਹੜਾ ਕੀਤਾ ਜਾਣਾ ਹੈ। ਇਸ ਦੇ ਉੱਤੇ ਕਾਫੀ ਬਹਿਸ ਚੱਲਦੀ ਰਹੀ ਹੈ ਪਿਛਲੇ 1-2 ਸਾਲ ਤੋਂ ਕਿ ਜਿਹੜੀ ਹਾਈ ਸਪੀਡ ਵਾਲੀ ਹੈ ਉਹ 300 ਕਿਲੋਮੀਟਰ ਜਾਂ ਫਿਰ 500 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਵਾਲੀ ਟ੍ਰੇਨ ਹੈ ਉਹ ਚਾਲੂ ਕੀਤੀ ਜਾਵੇ। ਪਰ ਇਸ ਦੇ ਨਾਲ ਜਿਹੜਾ ਬਿਟਵੀਨ ਕਿਊਬੈਕ ਸਿਟੀ ਟੂ ਟੋਰਾਂਟੋ ਟਾਈਮ ਕੱਟ ਕੇ ਉਹ ਅੱਧਾ ਰਹਿ ਜਾਣਾ,
ਇਹ ਵੀ ਬੜੀ ਵੱਡੀ ਗੱਲ ਹੈ। ਬਰੈਂਪਟਨ ਦੇ ਵਿੱਚ ਸਾਡੇ ਰੀਜਨਲ ਕਾਉਂਸਲਰ ਨੇ ਜਿਹੜੇ ਗੁਰਪ੍ਰਤਾਪ ਸਿੰਘ ਤੂਰ, ਉਹ ਦੂਜੀ ਵਾਰੀ ਚਰਚਾ ਦੇ ਵਿੱਚ ਹੈ ਆਪਣੀ ਪ੍ਰਾਪਰਟੀਜ਼ ਨੂੰ ਲੈ ਕੇ, ਜਿੱਥੇ ਬਰੈਂਪਟਨ ਦੇ ਵਿੱਚ ਇਲੀਗਲ ਬੇਸਮੈਂਟਾਂ ਨੂੰ ਰੈਂਟ ਦੇਣ ਦੇ ਉੱਤੇ ਸਖਤੀ ਕੀਤੀ ਜਾ ਰਹੀ ਹੈ। ਉੱਥੇ CBC ਵੱਲੋਂ ਰਿਪੋਰਟ ਕੀਤਾ ਗਿਆ ਕਿ ਗੁਰਪ੍ਰਤਾਪ ਸਿੰਘ ਤੂਰ ਦੀ ਖੁਦ ਓਨਰਸ਼ਿਪ ਵਾਲੀ ਹੈ ਜਿਹੜੀ ਉਹ ਬੇਸਮੈਂਟ ਹੈ ਉਹ ਇਲੀਗਲੀ ਰੈਂਟ ਤੇ ਦਿੱਤੀ ਹੈ, ਔਰ ਗੁਰਪ੍ਰਤਾਪ ਸਿੰਘ ਤੂਰ ਨੇ ਇਸ ਗੱਲ ਦੀ ਕਿਹਾ ਕਿ ਇਹ ਮੇਰੀ ਇਸ ਘਰ ਦੇ ਵਿੱਚ ਕੋਈ ਓਨਰਸ਼ਿਪ ਨਹੀਂ ਹੈ, ਮੇਰਾ ਇਹ ਘਰ ਨਹੀਂ ਹੈ ਜਿਸ ਦਾ ਮੇਰੇ ਤੇ ਇਲਜ਼ਾਮ ਹੈ ਲਾਇਆ ਜਾ ਰਿਹਾ। CBC ਦਾ ਕਹਿਣਾ ਕਿ ਭਾਵੇਂ 1% ਵੀ ਗੁਰਪ੍ਰਤਾਪ ਸਿੰਘ ਦਾ ਤੂਰ ਹੈ, ਔਰ ਟਾਈਟਲ ਦੇ ਉੱਤੇ ਸਟਿਲ ਗੁਰਪ੍ਰਤਾਪ ਸਿੰਘ ਤੂਰ ਦਾ ਨਾਂ ਇਸ ਦੇ ਉੱਤੇ ਬੋਲਦਾ। ਸੋ ਇਸ ਚੀਜ਼ ਨੂੰ ਲੈ ਕੇ ਇਸ ਸਮੇਂ CBC ਨੇ ਕਾਫੀ ਵੱਡੀ ਖਬਰ ਸ਼ਾਇਆ ਕੀਤੀ ਹੈ, ਔਰ ਗੁਰਪ੍ਰਤਾਪ ਸਿੰਘ ਤੂਰ ਵੱਲੋਂ CBC ਨੂੰ ਜਿਹੜਾ ਸੂ ਕਰਨ ਦੀ ਵੀ ਧਮਕੀ ਦਿੱਤੀ ਹੈ ਤੇ ਕਿ ਇਹ ਜਿਹੜੀ ਖਬਰ ਹੈ CBC ਵੱਲੋਂ ਝੂਠੀ ਹੈ। ਜੁੜੇ ਪ੍ਰੋਗਰਾਮ ਖਬਰਸਾਰ ਦੇ ਨਾਲ ਸੁਬਹ 9 ਤੋਂ ਲੈ ਕੇ 10 ਵਜੇ ਤੱਕ ਮਿਸਟਰ MD, ਮਿਸਟਰ RD ICC ਇਮੀਗ੍ਰੇਸ਼ਨ ਤੋਂ, ਔਰ ਇਹਨਾਂ ਵੱਲੋਂ ਇਮੀਗ੍ਰੇਸ਼ਨ ਦੀਆਂ ਸੇਵਾਵਾਂ ਤੁਹਾਨੂੰ 2 ਦਹਾਕੇ ਤੋਂ ਵੱਧ ਸਮਾਂ ਹੋ ਗਿਆ ਆਪਣੇ ਸਰਵਿਸਿਜ਼ ਪ੍ਰੋਵਾਈਡ ਕਰਦੇ ਆ, ਤੇ ਆਓ ਇਹਨਾਂ ਨਾਲ ਕੁਛ ਗੱਲਾਂ ਕਰਦੇ ਆ। ਲੇਟੈਸਟ ਹੈ ਜੋ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ। ਮਨੋਜ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਨੂੰ ਤੇ ਪ੍ਰੋਗਰਾਮ ਸੁਣਾਉਣ ਲਈ ਸਾਰੇ ਹੀ ਭੈਣਾਂ ਭਰਾਵਾਂ ਨੂੰ ICC ਇਮੀਗ੍ਰੇਸ਼ਨ ਦੀ ਸਮੁੱਚੀ ਟੀਮ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਥੈਂਕ ਯੂ ਵੈਰੀ ਮਚ ਫॉर ਹੈਵਿੰਗ ਅਸ ਔਨ ਇਟ। ਜੀ ਆਇਆਂ ਨੂੰ ਜੀ। ਔਰ ਲਗਾਤਾਰ ਚੇਂਜਸ ਨੇ ਜਿਹੜੀਆਂ ਇਮੀਗ੍ਰੇਸ਼ਨ ਦੇ ਵਿੱਚ ਹੋ ਰਹੀਆਂ ਨੇ, ਕੀ ਸਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹੋ, ਤੇ ਨਾਲ ਦੀ ਨਾਲ ਜਿਹੜੀਆਂ ਆਪਣੀਆਂ ਸਰਵਿਸਿਜ਼ ਆ ਉਹ ਵੀ ਰਿਮਾਈਂਡ ਕਰਾ ਦਿਓ ਸੋਤੇ ਨੂੰ। ਭਾਜੀ ਲਾਸਟ ਜਿਹੜੀ ਅਪਡੇਟ ਆਈ ਸੀਗੀ ਉਹ ਬੇਸਿਕਲੀ ਸੀਗੀ ਕਿ ਇੰਟਰਨੈਸ਼ਨਲ ਜਿਹੜੇ ਇਮੀਗ੍ਰੈਂਟਸ ਦੇ ਨੰਬਰ ਹੈਗੇ ਨੇ ਉਹ ਘੱਟ ਕੀਤੇ ਜਾ ਰਹੇ ਨੇ 2025, 2026, 2027 ਦੇ ਵਿੱਚ। ਸੋ ਉਹ ਨੰਬਰ 20% ਤੋਂ ਵੱਧ ਘੱਟ ਹੋ ਰਹੇ ਦੀ ਉਮੀਦ ਹੈਗੀ ਹੈ। ਸੋ ਉਹਦਾ ਇੰਪੈਕਟ ਹਰ ਸਟਰੀਮ ਆਫ ਐਪਲੀਕੈਂਟ ਤੇ ਪਏਗਾ। ਐਂਡ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੈਗੀ ਹੈ ਕਿ ਕਿਹਾ ਜਾ ਰਿਹਾ ਕਿ ਜਿਹੜੇ 2,32,000 ਇਕਨੋਮਿਕ ਇਮੀਗ੍ਰੈਂਟਸ ਆਣੇ ਨੇ ਉਹਦੇ ਵਿੱਚ 40% ਉਹ ਹੋਣਗੇ ਜਿਹੜੇ ਵਿਦਿਨ ਕੈਨੇਡਾ ਬੈਠੇ ਹੋਏ ਨੇ। ਸੋ ਜਿਹੜੇ ਸਟੂਡੈਂਟਸ ਹੈਗੇ ਨੇ, ਜਿਹੜੇ ਓਪਨ ਵਰਕ ਪਰਮਿਟ ਤੇ, ਪੋਸਟ ਗ੍ਰੈਡ ਵਰਕ ਪਰਮਿਟ ਤੇ ਹੈਗੇ ਨੇ, ਜਾਂ ਜਿਹੜੇ ਇੰਟਰਾ ਕੰਪਨੀ ਟ੍ਰਾਂਸਫਰ ਤੇ ਹੈਗੇ ਨੇ, ਜਾਂ ਜਿਹੜੇ ਵਰਕ ਪਰਮਿਟ ਤੇ ਆਏ ਹੋਏ ਨੇ, ਦੇ ਵੁੱਡ ਬੀ ਗੈਟਿੰਗ ਐਡਵਾਂਟੇਜ ਆਫ ਦੈਟ। ਸੋ ਆਹ ਅਪਡੇਟ ਹੈਗੀ ਹੈ ਭਾਜੀ। ਸੋ ਓਵਰਆਲ ਇਮੀਗ੍ਰੇਸ਼ਨ ਦੇ ਵਿੱਚ ਇੱਕੋ ਹੀ ਚੀਜ਼ ਹੈਗੀ ਹੈ ਕਿ ਜਿੰਨੇ ਵੀ ਇੰਟਰਨੈਸ਼ਨਲ ਸਟੂਡੈਂਟਸ ਹੈਗੇ ਨੇ ਦੇ ਹੈਵ ਟੂ ਫਾਈਂਡ देयर ਓਨ ਵੇਜ਼, ਬਿਕੋਜ਼ ਪਿਛਲੇ 2 ਡਰਾਅ ਜਿਹੜੇ ਐਕਸਪ੍ਰੈਸ ਐਂਟਰੀ ਦੇ ਗਏ ਨੇ ਉਹ 539 ਦੇ ਸਕੋਰ ਤੋਂ ਉੱਪਰ ਗਏ ਨੇ। ਜਿਹੜਾ ਬੱਚਾ ਗ੍ਰੇਡ 12 ਕਰਕੇ ਆਇਆ ਹੋਇਆ 6.5 ਬੈਂਡਸ ਲੈ ਲੈਂਦਾ, 2 ਸਾਲ ਪੜ੍ਹਾਈ ਕਰ ਲਈ, 6.5 ਬੈਂਡਸ ਲੈ ਲਏ, 1 ਸਾਲ ਜੌਬ ਵੀ ਕਰ ਲਈ ਸੁਪਰਵਾਈਜ਼ਰ ਜਾਂ ਟੈਕਨੀਕਲ ਰੋਲ ਦੇ ਵਿੱਚ, ਉਹ ਲੈਂਡ ਕਰੇਗਾ 400 ਤੋਂ ਥੱਲੇ 367 ਤੋਂ ਲੈ ਕੇ 387 ਦੇ ਵਿੱਚ। ਸੋ ਦੇ ਆਰ ਦਾ ਰੀਅਲ ਸਫਰਰਸ ਐਟ ਦੈਟ ਮੋਮੈਂਟ, ਐਂਡ ਉਹਨਾਂ ਨੂੰ ਆਪਣੀ ਕੰਫਰਟ ਜ਼ੋਨ ਚੋਂ ਬਾਹਰ ਨਿਕਲ ਕੇ ਦੇ ਹੈਵ ਟੂ ਮੂਵ ਆਊਟ ਆਫ GTA or to those municipalities ਜਿੱਥੇ PNP ਪੋਸੀਬਲ ਹੈ। ਅੱਜ ਦੀ ਤਰੀਕ ਦੇ ਵਿੱਚ ਈਵਨ ਬਾਹਰ ਵਾਲੀਆਂ ਮਿਊਨਿਸਪੈਲਿਟੀਜ਼, ਬਾਹਰ ਜਾਂ PNPs ਵੀ, ਪ੍ਰੋਵਿੰਸਿਸ ਵੀ ਸਖਤ ਹੋ ਗਏ ਨੇ। ਰੀਸੈਂਟਲੀ ਨਿਊ ਫਾਊਂਡਲੈਂਡ, ਲੈਬਰਾਡੋਰ ਨੇ ਜਿਹੜੇ 1 ਸਾਲ ਬਾਅਦ ਤੁਸੀਂ ਕੁਆਲੀਫਾਈ ਕਰਦੇ ਹੋ PR ਲਗਾਉਣ ਵਾਸਤੇ, ਉੱਥੇ ਵੀ ਰਿਫਿਊਜ਼ਲ ਦੇਣੀਆਂ ਸ਼ੁਰੂ ਕਰ ਦਿੱਤੀਆਂ ਔਨ ਦਾ ਬੇਸਿਸ ਕਿ ਤੁਹਾਡੇ ਟਾਈਜ਼ ਟੂ ਦਾ ਪ੍ਰੋਵਿੰਸ ਆਰ ਨਾਟ ਵੈਰੀ ਸਟਰੋਂਗ। ਤੁਸੀਂ 2 ਸਾਲ ਓਨਟਾਰੀਓ ਜਾਂ 2 ਸਾਲ BC ਦੇ ਵਿੱਚ ਪੜ੍ਹ ਕੇ ਆਏ ਹੋ, 1 ਸਾਲ ਜੌਬ ਕਰਕੇ ਆਏ ਹੋ, ਸੋ ਤੁਹਾਡੇ ਟਾਈਜ਼ ਨਿਊ ਫਾਊਂਡਲੈਂਡ ਇੰਨੇ ਸਟਰੋਂਗ ਨਹੀਂ ਹੈਗੇ। ਤੇ ਉਹਦਾ ਜਿਹੜਾ ਜਵਾਬ ਆਉਂਦਾ 1 ਸਾਲ ਦੀ ਜੌਬ ਤੋਂ ਬਾਅਦ, ਭਾਜੀ 1 ਸਾਲ ਦੇ ਜਦੋਂ ਤੁਸੀਂ ਜੌਬ ਕਰ ਲੈਂਦੇ ਹੋ ਤਾਂ ਉਹਦਾ ਜਵਾਬ ਆਉਂਦਾ 3 ਤੋਂ 4 ਮਹੀਨਿਆਂ ਬਾਅਦ। ਉਸ ਤੋਂ ਬਾਅਦ ਉਹਦੇ ਅਪੀਲ ਪ੍ਰੋਸੈਸ ਕੀ ਹੈਗਾ ਕਿ ਤੁਹਾਨੂੰ 1 ਸਾਲ ਵੇਟ ਕਰਨਾ ਪਏਗਾ ਬਿਫੋਰ ਯੂ ਕੈਨ ਸਬਮਿਟ ਦਾ ਅਪੀਲ। ਸੋ ਤੁਹਾਨੂੰ 2.5 ਸਾਲ 3 ਸਾਲ ਲੱਗਣਗੇ ਘੱਟੋ ਘੱਟ। ਸੋ ਜੇ ਨਿਊ ਫਾਊਂਡਲੈਂਡ ਜਾਣਾ ਹੈਗਾ, ਗੋ ਵੈਲ ਵਿਦਿਨ ਟਾਈਮ ਜਦੋਂ ਤੱਕ ਤੁਹਾਡਾ ਪੋਸਟ ਗ੍ਰੈਡ ਵਰਕ ਪਰਮਿਟ ਵੈਲਿਡ ਹੋਵੇ। ਸੋ ਜੇ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਕਿਸ ਤਰ੍ਹਾਂ ਤੁਹਾਡੀ PR ਪੋਸੀਬਲ ਹੋ ਸਕਦੀ ਹੈ, ਸਾਡੇ ਕੋਲ ਕੁਝ ਓਪਨਿੰਗਸ ਵੀ ਹੈਗੀਆਂ ਜਿਹੜਾ ਮੈਂ ਸ਼ੇਅਰ ਕਰੂੰਗਾ। ਸਾਡੇ ਕੋਲ ਕੇਅਰ ਗਿਵਰਸ ਦੀਆਂ, ਨਰਸਿਸ ਦੀਆਂ, GNMs ਦੀਆਂ ਓਪਨਿੰਗਸ ਹੈਗੀਆਂ, PSW ਦੀਆਂ ਓਪਨਿੰਗਸ ਹੈਗੀਆਂ, ਓਨਟਾਰੀਓ ਦੇ ਵਿੱਚ ਵੀ ਹੈਗੀਆਂ, ਨੋਵਾ ਸਕੋਸ਼ੀਆ ਦੇ ਵਿੱਚ ਵੀ ਹੈਗੀਆਂ, ਨਿਊ ਬ੍ਰੰਸਵਿਕ ਦੇ ਵਿੱਚ ਵੀ ਹੈਗੀਆਂ। ਇਸੇ ਤਰ੍ਹਾਂ ਸਾਡੇ ਕੋਲ ਕੰਸਟਰਕਸ਼ਨ ਲੇਬਰ ਦੀਆਂ ਓਪਨਿੰਗਸ ਹੈਗੀਆਂ। ਕੰਸਟਰਕਸ਼ਨ ਲੇਬਰ ਇੱਕ ਇਹੋ ਜਿਹਾ ਫੀਲਡ ਹੈਗਾ ਜਿਹੜਾ ਇਨ ਡਿਮਾਂਡ ਆਕੂਪੇਸ਼ਨ ਦੇ ਵਿੱਚ ਫਾਲ ਕਰਦਾ ਨੋਵਾ ਸਕੋਸ਼ੀਆ ਦੇ ਵਿੱਚ, ਨਿਊ ਬ੍ਰੰਸਵਿਕ ਦੇ ਵਿੱਚ। ਇਸੇ ਤਰ੍ਹਾਂ ਸਾਡੇ ਕੋਲ ਓਪਨਿੰਗਸ ਹੈਗੀਆਂ ਟਰੱਕ ਡਰਾਈਵਰਸ ਦੀਆਂ, ਸਾਡੇ ਕੋਲ ਮੀਟ ਕਟਰਸ ਦੀਆਂ ਓਪਨਿੰਗਸ ਹੈਗੀਆਂ, ਕੈਸ਼ੀਅਰਸ ਦੀਆਂ ਓਪਨਿੰਗਸ ਹੈਗੀਆਂ ਇਸ ਟਾਈਮ ਤੇ, ਸ਼ੈਫਸ ਦੀਆਂ ਓਪਨਿੰਗਸ ਹੈਗੀਆਂ, ਪਿਜ਼ਾ ਕੁਕਸ ਦੀਆਂ ਓਪਨਿੰਗਸ ਹੈਗੀਆਂ, ਸਰਵਰਸ ਦੀਆਂ ਓਪਨਿੰਗਸ ਹੈਗੀਆਂ ਐਲਬਰਟਾ ਦੇ ਵਿੱਚ ਵੀ। ਸੋ ਆਪਣਾ ਕੋਈ ਵੀ ਆਪਸ਼ਨ ਡਿਸਕਸ ਕਰਨਾ ਚਾਹੁੰਦੇ ਹੋ ਤੇ ਇੱਕ ਵਾਰੀ ICC ਇਮੀਗ੍ਰੇਸ਼ਨ ਤੇ ਆ ਕੇ ਡਿਸਕਸ ਕਰੋ। ਹੋ ਸਕਦਾ ਅਸੀਂ ਤੁਹਾਡਾ ਜ਼ਰੀਆ ਬਣਦੇ ਹੋਈਏ ਇਨ ਯੂਰ ਜਰਨੀ ਟੁਵਰਡਸ ਪਰਮਾਨੈਂਟ ਰੈਜ਼ੀਡੈਂਸੀ। ਇਨਫੋਰਮੇਸ਼ਨ ਲੈਣ ਵਾਸਤੇ ਨੰਬਰ ਹੈਗਾ ਜੀ 905 461 2424 905
461242 ਅਗਲੇ ਕੁਝ 8 ਮਹੀਨਿਆਂ ਦੇ ਵਿੱਚ ਸਾਲ ਦੇ ਵਿੱਚ ਬਹੁਤ ਸਾਰੇ ਵਰਕ ਪਰਮਿਟਸ ਐਕਸਪਾਇਰ ਹੋ ਰਹੇ ਨੇ, ਪੋਸਟ ਗ੍ਰੈਡ ਵਰਕ ਪਰਮਿਟਸ। ਸੋ ਬੱਚਿਆਂ ਨੂੰ ਇੱਕੋ ਹੀ ਚੀਜ਼ ਕਿ ਨਵੇਂ ਜਿਹੜੇ ਚੇਂਜਸ ਆਏ ਨੇ LMIA ਦੇ ਉੱਤੇ, ਜੇ ਉਹਦੇ ਤੇ ਸੋਚਣਾ ਹੈਗਾ ਤੇ ਵਰਕ ਵੈਲ ਵਿਦਨ ਟਾਈਮ, ਬਿਕੋਜ਼ 6 ਤੋਂ 8 ਮਹੀਨੇ ਤੁਸੀਂ ਸੋਚ ਕੇ ਚੱਲਣੇ ਆ ਤਾਂ ਕਿ ਤੁਹਾਨੂੰ ਉਹਦਾ ਬੈਨੀਫਿਟ ਹੋ ਸਕੇ। ਸੋ ਨੰਬਰ ਇੱਕ ਵਾਰੀ ਫਿਰ 905 461 2424 ਜੀ ਭਾਈ। ਥੈਂਕ ਯੂ ਸੋ ਮਚ। 905 461 2424 ਇਹਨਾਂ ਦਾ ਨੰਬਰ ਹੈ, ਇਸ ਨੰਬਰ ਤੇ ਤੁਸੀਂ ਕਾਲ ਇਹਨਾਂ ਨਾਲ ਕਰ ਲੈਣੀ। ਥੈਂਕ ਯੂ ਸੋ ਮਚ ਜੀ। ਥੈਂਕ ਯੂ ਭਾਈ, ਧੰਨਵਾਦ। ਇੱਕ ਨਾਗਰਾ ਪਰਿਵਾਰ ਦੇ ਚਾਰ ਜੀ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ, ਚਾਰਜ ਕੀਤੇ ਗਏ ਨੇ ਪੁਲਿਸ ਵੱਲੋਂ। ਉਹਨਾਂ ਦੇ ਵਿੱਚ ਇੱਕ ਬੀਬੀ 61 ਸਾਲਾਂ ਦੀ ਹੈ, 3 ਮੁੰਡੇ ਤੇ ਇੱਕ ਹੋਰ ਅਟੈਚ ਪਰਿਵਾਰ ਦਾ ਲੜਕਾ ਜਿਹੜਾ ਉਹ ਵੀ ਪੁਲਿਸ ਵੱਲੋਂ ਚਾਰਜ ਕੀਤਾ ਗਿਆ। ਸੋ 61 ਸਾਲਾਂ ਦੀ ਬੀਬੀ ਨਰਿੰਦਰ ਨਾਗਰਾ ਕਿਸ ਤਰ੍ਹਾਂ ਇਸ ਦੇ ਵਿੱਚ ਚਾਰਜ ਕੀਤੀ ਗਈ, ਜਾਂ ਆਪਣੇ ਨਿਆਣਿਆਂ ਨੂੰ ਬਚਾਉਣ ਦੇ ਲਈ ਹਥਿਆਰ ਉਹਨਾਂ ਦੇ ਫੜ ਕੇ ਰੱਖੇ ਹੋਣੇ ਆ, ਜਾਂ ਫਿਰ ਕੁਛ ਹੋਰ ਆਪਣੇ ਨਿਆਣਿਆਂ ਨੂੰ ਬਚਾਉਣ ਦੇ ਲਈ ਉਹਨਾਂ ਨੇ ਕੀਤਾ ਹੋਣਾ। ਪਰ ਇਟਸ ਸੈਡ ਕਿ ਜਿਹੜੇ ਉਹਨਾਂ ਕੋਲੋਂ ਹਥਿਆਰ ਫੜੇ ਗਏ ਨੇ ਬੜੇ ਖਤਰਨਾਕ ਨੇ, ਅਤੇ ਨਾਲ ਦੀ ਨਾਲ ਇਹ ਵੀ ਪਤਾ ਲੱਗਿਆ ਕਿ 1-2 ਦਿਨ ਦੇ ਵਿੱਚ ਕਈ ਹੋਰ ਨਾਂ ਨੇ ਪੰਜਾਬੀ ਉਹ ਸਾਹਮਣੇ ਆਉਣ ਵਾਲੇ ਨੇ, ਜਿਨ੍ਹਾਂ ਵੱਲੋਂ ਜਿਹੜੀਆਂ ਫਰੌਤੀਆਂ ਮੰਗੀਆਂ ਗਈਆਂ, ਜਿਨ੍ਹਾਂ ਵੱਲੋਂ ਸ਼ੂਟਿੰਗਸ ਕੀਤੀਆਂ ਗਈਆਂ। 191 ਸ਼ੂਟਿੰਗਸ ਦਾ ਹੋਣਾ ਬਰੈਂਪਟਨ ਇਸ ਪੀਲ ਰੀਜਨ ਦੇ ਵਿੱਚ ਪਿਛਲੇ ਸਾਲ ਨਾਲੋਂ 80% ਦਾ ਵਾਧਾ ਹੋਣਾ। 119 ਸ਼ੂਟਿੰਗਸ ਦਾ ਹੋਣਾ, 80% ਵਾਧਾ ਹੋਣਾ। ਇਟਸ ਅ lot of the shootings that's happening in Brampton. ਸੋ ਇਹ ਹਜੇ ਖਤਮ ਨਹੀਂ ਹੋਇਆਗਾ ਕੰਮ। ਤੇ ਕੱਲ ਵੀ ਇੱਕ ਗਨ ਫਲੈਸ਼ ਰੋਡ ਰੇਜ ਦੇ ਦੌਰਾਨ ਇੱਕ ਲੜਕੇ ਵੱਲੋਂ ਗਨ ਆ ਜਿਹੜੀ ਉਹ ਦੂਸਰੇ ਵੱਲ ਪੁਆਇੰਟ ਕੀਤੀ ਗਈ ਹੈ, ਉਹਦੇ 'ਚ ਵੀ ਚਾਰਜ ਕੀਤੇ ਗਏ। ਤੇ ਹੁਣ ਸਮਾਂ ਸਾਡਾ ਸਮਾਪਤੀ ਵੱਲ ਹੈ। ਸਾਹਿਲਦੀਪ ਕੋਲੇ 1-2 ਸੰਦੇਸ਼ ਨੇ ਤੇ ਫਿਰ ਉਸ ਤੋਂ ਬਾਅਦ ਆਪਾਂ ਆਗਿਆ ਲਵਾਂਗੇ। ਸਾਹਿਲਦੀਪ ਕੋ ਹੈਡ ਪਲੀਜ਼। ਜਸਪੀਰ ਹੁੰਦਲ ਜੀ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰਦਾ ਜੀ, 416 502 3100। ਲੀਗਲ ਤਰੀਕੇ ਨਾਲ ਕਰਜ਼ੇ ਛੁਟਕਾਰਾ ਪਾਉਣਾ ਚਾਹੁੰਦੇ ਹੋ, 416 502 3100। ਤੇ ਕਮਰਸ਼ੀਅਲ ਟਰੱਕ ਟ੍ਰੇਨਿੰਗ ਅਕੈਡਮੀ $4500 ਦੇ ਵਿੱਚ ਅਨਲਿਮਿਟਿਡ ਟਰਾਈ ਤੇ 에ਅਰ ਬ੍ਰੇਕ ਇਨਕਲੂਡਡ ਨੇ। ਨੰਬਰ ਤੁਸੀਂ ਇਹਨਾਂ ਦਾ ਨੋਟ ਕਰ ਲਓ, 905 41190 ਮਾਇਰ ਸਾਈਡ ਡਰਾਈਵ ਮਿਸੀਸਾਗਾ। ਤੁਸੀਂ ਵਿਜ਼ਿਟ ਕਰਨਾ ਜੀ ਇਹਨਾਂ ਦੀ ਲੋਕੇਸ਼ਨ ਤੇ ਜਾ ਕੇ, ਤੇ ਤੁਸੀਂ ਬਹੁਤ ਵਧੀਆ ਟ੍ਰੇਨਿੰਗ ਤੁਹਾਨੂੰ ਮਿਲਦੀ ਹੈ। 905 450 0032 905 450 0032 ਲਈ ਆ ਗਿਆ ਜੀ। ਬਿਲਕੁਲ ਜੀ, ਦਿਓ ਆ ਗਿਆ। ਫਿਰ ਮਿਲਦੀ ਉਮੀਦ ਦੇ ਨਾਲ। ਸਤਿ ਸ਼੍ਰੀ ਅਕਾਲ।